रेडियो चन्न परदेसी सुनने वाले सारे ही सत्कारयोग पंजाबियों नू एक बार फिर मैं रेडियो चन्न परदेसी दे वेड़े दे विच स्वागत करदा जी। तुहाडा अपना दोस्त ते होस्ट गुरजीत सिंह ते नाल नाल सारयां नू प्यार भरी सत श्री अकाल आदाब ते नमस्कार आखदा ते मैं हाजिर हाँ जी तुहाडा अपना प्रोग्राम लैके शो गुरजीत दा। रेडियो चन्न परदेसी सुनने वाले सारे स्रोतों का एक बार फिर मैं स्वागत करदा जी। तो हुण गल करदे आ जी, सब तो पहला आपां अपने अज शो की गलबात ते अज साडा शो का विषय है जी जिंदगी आक्सीजन ते। किते ना किते हर पासे करोना का कहर चलिया होया ते हर एक इंसान इस तो बचण वास्ते हर तरह का उपा करता है। किते ना किते हर एक इंसान इंसान का सहारा लै रहा है ते हर एक इंसान किते ना किते इंसान की मदद कर रहा किसी ना किसी रूप दे विच। पर किते ना किते कई ऐसियां गल्लां बातां ने जिहड़ियां एक हर एक इंसान नू नहीं पता ते जा फिर ऑक्सीजन दी की हालात ने। इन्हां सारयां दे उत्ते गल्लबात करन वास्ते अज साडे नाल सांझ पाणगे जी गुरविंदर शर्मा जी, जो एक बहुत ही वधिया समाज सेवी ने। क्योंकि हर एक इंसान जदों लोगों के विच विचरदा जा फिर लोगों की सेवा करता उस इंसान नू लोगों के बारे पता हुंदा। जा फिर अज के समय के जिहड़े गल करिए अज के समय के विच सब तो औखा काम सेवा करना है ते जो इंसान इस दे विच सेवा कर रहे ने जाने कि गुरविंदर शर्मा जी वर्गे कुछ समाज सेवी ऐसे ने जो अपनी जिंदगी दे उत्ते हर वक्त मौत का साया पर लैके भी लोगों की सेवा वास्ते अपनी जिंदगी लोगों को समर्पित करते हैं। तो जेकर तुसी भी कोई गलबात करना चाहते हो तो तुसी भी रेडियो चन्न परदेसी दे इन्हां नंबरां दे राही सांझ पा सकते हो, गलबात कर सकते हो अज दे इस विषय दे उत्ते। तो जे गलबात करनी है तो यूनाइटेड स्टेट 815-676-0004, कैलिफोर्निया 559-512-1128, वैनकूवर 778-819-6383, ऑस्ट्रेलिया 039-013-4419, हांगकांग 8170-0136, यूनाइटेड किंगडम 3287-2145, यूके लंदन 330-998-1109, ते भारत का नंबर है जी 9888909139। इन्हां नंबरां दे राही राबता करके तुसी अज जिंदगी ऑक्सीजन दे विषय दे उत्ते गुरविंदर शर्मा जी दे नाल गलबात सांझी कर सकदे हो। ते जदों तक मैं गुरविंदर शर्मा जी नूं तुहाडे रूबरू करदा ते तुसी सुनो ये गीत, फिर करदे आं जिंदगी ऑक्सीजन ते गलबात। बिल्कुल जी, कहिंदे ने जो भी इंसान किते ना किते किसी भी इंसान की किसी भी रूप दे विच सेवा करता है जा फिर उसनू इस तरह की लगन लगी हुई है तो वह परमात्मा अगे यही अरदास करता कि मैनू हे परमात्मा इन्ना क बल बख्श दे कि मैं लोगों की सेवा करता रहा। तो जिमें कि पूरा दुनिया ते जा फिर भारत इस कोरोना की महामारी दे विचों लंघ रहा ते हर एक गली मुहल्ले दे विच किते ना किते लोग इस कोरोना की बीमारी तो परेशान ने जा फिर उन्होंने इस बीमारी की परेशानी झलनी पै रही है। तो किते ना किते कुछ हर एक शहर दे विच कुछ समाज सेवी ऐसे ने जो पूरी दिन रात अपनी सेवा भावना दे नाल अपने अपने इलाके दे लोकां दी सेवा करन वास्ते हर वक्त तैयार रहिंदे ने। ते उन्हां दे विचों एक नाम है जी गुरविंदर शर्मा जी। गुरविंदर शर्मा जी इस वक्त रेडियो चन्न परदेसी दे नाल सारे स्रोतों नाल जुड़ चुके ने। ते गुरविंदर शर्मा जी तुहाडा रेडियो चन्न परदेसी दे विच स्वागत है जी। बहुत बहुत शुक्रिया गुरजीत जी। ते उस तो बाद सारे ही जिन्ने भी देश विदेश विच बैठे अपने स्रोते ने अपने भरा ने पंजाबी भरा ने चन्न परदेसी दे नाल जुड़े हुए ने उन्हां सारयां नूं मेरे वल्लों निघी ते प्यार भरी सत श्री अकाल है जी।
ਤੇ ਬਿਲਕੁਲ ਜੀ ਗੱਲ ਜ਼ਿੰਦਗੀ ਦੀ ਹੈ ਤੇ ਜ਼ਿੰਦਗੀ ਆਕਸੀਜਨ ਤੇ ਆ ਤੇ ਜੇਕਰ ਉਸ ਗੱਲਬਾਤ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਡੇ ਪਿਛੋਕੜ ਬਾਰੇ ਜਾਣ ਲਈਏ ਤਾਂ ਜੋ ਸਾਰੇ ਸਰੋਤਿਆਂ ਨੂੰ ਪਤਾ ਲੱਗ ਜੇ ਤੁਹਾਡਾ ਪਿੰਡ ਤੇ ਤੁਹਾਡਾ ਪਿਛੋਕੜ ਕੀ ਹੈ ਤੇ ਅੱਜ ਤੁਸੀਂ ਕਿੱਥੇ ਰਹਿ ਰਹੇ ਹੋ ਉਸ ਵਾਸਤੇ ਤੇ ਸਰੋਤਿਆਂ ਨੂੰ ਥੋੜੀ ਜਿਹੀ ਜਾਣਕਾਰੀ ਦਿਓ ਜੀ। ਹਾਂਜੀ ਗੁਰਜੀਤ ਵੀਰ ਜੀ, ਇਹਦੇ ਬਾਰੇ ਜ਼ਰੂਰ ਜਾਣਕਾਰੀ ਜ਼ਰੂਰੀ ਹੈ ਕਿਉਂਕਿ ਜਿਸ ਸ਼ਖਸ ਨਾਲ ਆਪਾਂ ਗੱਲਬਾਤ ਕਰਦੇ ਹਾਂ ਆਪਣਾ ਰਾਬਤਾ ਹੋਇਆ ਹੁੰਦਾ ਤਾਂ ਉਹਦੇ ਬਾਰੇ ਜਾਣਨਾ ਤਾਂ ਆਪਣੀ ਜਗਿਆਸਾ ਹੁੰਦੀ ਹੈ ਕਿ ਆਪਾਂ ਪਤਾ ਕਰੀਏ ਕੌਣ ਸ਼ਖਸ ਹੈ। ਤੇ ਵੈਸੇ ਤਾਂ ਮੈਂ ਇੱਕ ਨਿਵਾਣਾ ਜਿਹਾ ਬੰਦਾ ਤੇ ਮੇਰਾ ਜਿਹੜਾ ਪਿਛੋਕੜ ਹੈ ਉਹ ਬਠਿੰਡਾ ਜ਼ਿਲ੍ਹੇ ਦਾ ਆਖਰੀ ਪਿੰਡ ਕਹਿ ਸਕਦੇ ਹਾਂ, ਇੱਧਰ ਬਰਨਾਲੇ ਨਾਲ ਲੱਗਦਾ, ਪਿੰਡ ਘੰਡਾਵੰਨਾ ਹੈ ਜੀ ਸਾਡਾ ਤੇ ਸਾਡੇ ਮਤਲਬ ਕਿ ਪਿਓ ਦਾਦੇ ਉੱਥੇ ਹੀ ਜੰਪਲ ਨੇ। ਵੈਸੇ ਮੇਰਾ ਜਨਮ ਵੀ ਪਿੰਡ ਘੰਡਾਵੰਨੇ ਦਾ ਹੀ ਹੈ ਤੇ ਲੇਕਿਨ ਫਾਦਰ ਸਾਹਿਬ ਜਿਹੜੇ ਹੈਗੇ ਨੇ ਉਹ ਆਰਮੀ ਦੇ ਵਿੱਚ ਸੀ ਤਾਂ ਉਸ ਕਰਕੇ ਜਿਹੜੀ ਥੋੜ੍ਹੀ ਬਹੁਤ ਸਕੂਲਿੰਗ ਮੇਰੀ ਪਿੰਡ ਦੇ ਵਿੱਚ ਹੋਈ ਤੇ ਉਸ ਤੋਂ ਬਾਅਦ ਜਿਹੜਾ ਸੀ ਹੈਗਾ ਬਠਿੰਡਾ ਸ਼ਹਿਰ ਦੇ ਵਿੱਚ ਆਣ ਵਸੇ ਤੇ ਉੱਥੇ ਹੀ ਮੇਰੀ ਅਗਲੀ ਸਟੱਡੀ ਜਿਹੜੀ ਹੈਗੀ ਆ ਉਹ ਕੀਤੀ ਤੇ ਆਪਦੀ ਪੜ੍ਹਾਈ ਤੋਂ ਬਾਅਦ ਜਿਹੜਾ ਸਾਡਾ ਉੱਥੇ ਕਾਰੋਬਾਰ ਸਥਾਪਿਤ ਹੋਇਆ ਜਿੰਨਾ ਕੁ ਅਸੀਂ ਆਪਦਾ ਹੈਗਾ ਕਰ ਰਹੇ ਹਾਂ ਤੇ ਸਾਡੀ ਜੁਆਇੰਟ ਫੈਮਿਲੀ ਹੈ ਜੀ, ਸਾਂਝਾ ਪਰਿਵਾਰ ਹੈ ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਬਾਪੂ ਜੀ ਨੇ, ਬੇਬੇ ਜੀ ਨੇ ਤੇ ਅਸੀਂ ਤਿੰਨ ਭਰਾ ਸਾਡੀ ਸਾਰੀ ਫੈਮਿਲੀ ਆ ਤੇ ਅਸੀਂ ਬਠਿੰਡੇ ਦੇ ਵਿੱਚ ਹੀ ਆਪਦਾ ਗੁਜ਼ਰ ਬਸਰ ਕਰ ਰਹੇ ਹਾਂ ਤੇ ਉਸ ਦੇ ਨਾਲ ਨਾਲ ਜਿਹੜਾ ਹੈਗਾ ਇੱਕ ਸਮਾਜ ਸੇਵਾ ਦੇ ਨਾਲ ਜੁੜੇ ਹੋਏ ਹਾਂ ਕਿਉਂਕਿ ਬਾਪੂ ਜੀ ਫੌਜ ਸੀ, ਇੱਕ ਚੇਟਕ ਲੱਗੀ ਹੁੰਦੀ ਹੈ ਸਮਾਜ ਸੇਵਾ ਦੀ, ਚਾਹੇ ਉਹ ਫੌਜ 'ਚ ਰਹਿ ਕੇ ਕਰ ਲਓ ਤੇ ਸਮਾਜ ਨਾਲ ਜੁੜ ਕੇ ਕਰ ਲਓ ਤੇ ਸੋ ਇੱਦਾਂ ਦੀ ਜਿਹੜਾ ਮੇਰਾ ਹੈਗਾ ਪਿਛੋਕੜ ਪਿੰਡ ਦਾ ਤੇ ਉਦੋਂ ਬਾਅਦ ਸ਼ਹਿਰ 'ਚ ਆਉਣ ਵਾਸਤੇ ਪੜ੍ਹਾਈ ਸ਼ਹਿਰ 'ਚ ਹੋਈ ਤੇ ਹੁਣ ਸ਼ਹਿਰ 'ਚ ਬਠਿੰਡੇ ਵਿੱਚ ਹੀ ਰਹਿ ਰਹੇ ਹਾਂ ਜੀ। ਤੇ ਬਿਲਕੁਲ ਜੀ, ਕਹਿੰਦੇ ਨੇ ਹਰ ਇੱਕ ਇਨਸਾਨ ਸੇਵਾ ਨੂੰ ਹੀ ਕਰ ਸਕਦਾ ਜਾਂ ਇਸ ਹੈ ਬਹੁਤ ਅਮੁੱਲੀ ਚੀਜ਼ ਨੂੰ ਪ੍ਰਾਪਤ ਨਹੀਂ ਕਰ ਸਕਦਾ। ਕੁਛ ਵਿਅਕਤੀ ਹੁੰਦੇ ਨੇ ਜਿਨ੍ਹਾਂ ਦੇ ਲੇਖੇ ਦੇ ਵਿੱਚ ਇਹ ਸੇਵਾ ਆਉਂਦੀ ਹੈ, ਕਹਿੰਦੇ ਨੇ ਪਰਮਾਤਮਾ ਉਹਨਾਂ ਦੇ ਉੱਤੇ ਇੱਕ ਵੱਖਰੀ ਕਿਰਪਾ ਕਰਦਾ ਤਾਂ ਹੀ ਉਹ ਲੋਕ ਸੇਵਾ ਕਰ ਪਾਉਂਦੇ ਨੇ, ਉਹ ਭਾਵੇਂ ਖੁਦ ਹੋਵੇ ਜਾਂ ਫਿਰ ਉਹਨਾਂ ਦੇ ਪਿਛੋਕੜ ਪਿੰਡ ਜਾਂ ਫਿਰ ਉਹਨਾਂ ਦੇ ਪਰਿਵਾਰਾਂ ਵੱਲੋਂ। ਕੁਛ ਐਸੇ ਕੰਮ ਕੀਤੇ ਜਾਂਦੇ ਨੇ ਜਿਨ੍ਹਾਂ ਦੇ ਲਗਨ ਦੇ ਨਾਲ ਹੀ ਉਹ ਆਪਣੇ ਇਸ ਕਾਰਜ ਨੂੰ ਅੱਗੇ ਨਿਭਾ ਪਾਉਂਦੇ ਨੇ। ਅਤੇ ਗੱਲ ਹੈ ਜੀ, ਜੇਕਰ ਸਭ ਤੋਂ ਪਹਿਲਾਂ ਆਕਸੀਜਨ ਦੀ, ਹਰ ਇੱਕ ਇਨਸਾਨ ਨੂੰ ਕਿਤੇ ਨਾ ਕਿਤੇ ਅੱਜ ਇਸ ਕਰੋਨਾ ਦੀ ਬਿਮਾਰੀ ਦਾ ਡਰ ਲੱਗਿਆ ਹੋਇਆ ਅਤੇ ਉਸੇ ਡਰ ਤੋਂ ਉੱਪਰ ਜ਼ਿਆਦਾ ਡਰ, ਜੇਕਰ ਅੱਜ ਗੱਲ ਕਰੀਏ ਕਰੋਨਾ ਬਿਮਾਰੀ ਦਾ ਓਨਾ ਡਰ ਨਹੀਂ ਜਿੰਨਾ ਅੱਜ ਦੇ ਸਮੇਂ ਦੇ ਵਿੱਚ ਆਕਸੀਜਨ ਨਾ ਮਿਲਣ ਦਾ ਡਰ ਹੈ। ਇਸ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਆਕਸੀਜਨ ਦੀ ਜ਼ਰੂਰਤ ਹੁੰਦੀ ਹੈ ਇੱਕ ਕਰੋਨਾ ਪੇਸ਼ੈਂਟ ਨੂੰ? ਜੀ, ਜਿਸ ਤਰ੍ਹਾਂ ਕਿ ਆਪਣੇ ਗੁਰੂ ਸਾਹਿਬ ਨੇ ਪਹਿਲਾਂ ਤਾਂ ਗੁਰਬਾਣੀ ਦੇ ਵਿੱਚ ਹੀ ਫਰਮਾਇਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਹਤ, ਸੋ ਉਹਨਾਂ ਦੇ ਵਾਕ ਅਨੁਸਾਰ ਦੇਖੋ ਜੇ ਆਪਣੀ ਪਵਨ ਹੈ, ਆਪਣੀ ਹਵਾ ਹੈ, ਆਕਸੀਜਨ ਹੈ, ਜੇ ਉਹ ਆਪਣਾ ਗੁਰੂ ਹੈ ਤੇ ਪਾਣੀ ਵੀ ਤਾਂ ਆਪਣਾ ਪਿਤਾ ਸਮਾਨ ਹੈ, ਪਾਣੀ ਵੀ ਆਪਾਂ ਨੂੰ ਓਨਾ ਹੀ ਜ਼ਰੂਰੀ ਹੈ ਤੇ ਇਸ ਟਾਈਮ ਤਾਂ ਦੋਨੇ ਚੀਜ਼ਾਂ ਹੀ ਬੜੀਆਂ ਜ਼ਰੂਰੀ ਨੇ। ਤੇ ਗੱਲ ਕਰਦੇ ਹਾਂ ਜੀ ਆਪਾਂ ਆਕਸੀਜਨ ਦੀ, ਸਾਹਾਂ ਦੀ, ਹਵਾ ਦੀ, ਤੇ ਜਿਹੜੀ ਇਸ ਟਾਈਮ ਦੀ ਮਹਾਮਾਰੀ ਚੱਲ ਰਹੀ ਹੈ, ਪਹਿਲਾਂ ਪਿਛਲੇ ਸਾਲ ਆਪਾਂ ਪੂਰੇ ਦੁਨੀਆ ਦੇ ਵਿੱਚ ਇਹਦਾ ਸੰਤਾਪ ਭੋਗ ਚੁੱਕੇ ਹਾਂ ਤੇ ਲੱਖਾਂ ਜਾਨਾਂ ਜਿਹੜੀਆਂ ਹੈਗੀਆਂ ਇਸ ਬਿਮਾਰੀ ਨੇ ਆਪਦੇ ਕਲਾਵੇ 'ਚ ਲੈ ਲਈਆਂ ਤੇ ਹੁਣ ਜਿਹੜੀ ਹੈਗੀ ਆ ਜਿਹੜੀ ਦੂਜੀ ਸਟ੍ਰੀਮ ਚੱਲ ਰਹੀ ਆ, ਆਪਾਂ ਭਾਰਤ ਦੀ ਗੱਲ ਕਰਦੇ ਹਾਂ ਕਿ ਭਾਰਤ ਦੇ ਵਿੱਚ ਬੜੀ ਤੇਜ਼ੀ ਨਾਲ ਜਿਹੜੀ ਹੈਗੀ ਆ ਫੈਲ ਰਹੀ ਹੈ ਤੇ ਜਿਹੜੀਆਂ ਕੀਮਤੀ ਜਾਨਾਂ ਹੈ, ਅਣਮੁੱਲੀਆਂ ਮਨੁੱਖੀ ਜਾਨਾਂ ਹੈ, ਉਹ ਜਿਹੜੀਆਂ ਇਸ ਦੀ ਮੌਤ ਦਾ ਗ੍ਰਾਸ ਬਣ ਰਹੀਆਂ ਤਾਂ ਆਕਸੀਜਨ ਦੀ ਜਿਹੜੀ ਲੋੜ ਹੈਗੀ ਆ ਉਹ ਇਸ ਟਾਈਮ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਆਕਸੀਜਨ ਤੇ ਡਿਪੈਂਡ ਹੋ ਚੁੱਕੀ ਹੈ। ਤੇ ਇੱਕ ਕਰੋਨਾ ਜਿਹੜਾ ਮਰੀਜ਼ ਹੈ ਤੇ ਉਹਦੀ ਜਿਹੜੀ ਫਸਟ ਸਟੇਜ ਹੈ ਉਹਦੇ 'ਚ ਤਾਂ ਦੇਖੋ ਨੋਰਮਲ ਸਥਿਤੀ ਹੁੰਦੀ ਹੈ ਇੱਕ ਬੰਦੇ ਦੀ, ਉਹਦੀ ਆਕਸੀਜਨ ਹੈ ਜਿਹੜੀ ਉਹ 90+, 92-95 ਤੱਕ ਜਿਹੜਾ ਹੈਗਾ ਉਹ ਸਰਕੂਲੇਸ਼ਨ ਕਰ ਰਹੀ ਹੈ ਉਹਦੀ, ਤੇ ਸੈਚੂਰੇਸ਼ਨ ਜਿਹੜੀ ਹੈਗੀ 95-92 ਤੱਕ ਉਹਦੀ ਆਮ ਰਹਿੰਦੀ ਹੈ। ਲੇਕਿਨ ਜਦੋਂ ਉਹਦੀ ਸੈਕਿੰਡ ਸਟੇਜ ਆ ਜਾਂਦੀ ਆ ਜਿੱਥੇ ਜਾ ਕੇ ਵੈਂਟੀਲੇਟਰ ਦੀ ਲੋੜ ਪੈਂਦੀ ਹੈ, ਉਹ ਜਦੋਂ 90 ਤੋਂ ਥੱਲੇ 80 ਤੋਂ ਥੱਲੇ ਪਹੁੰਚ ਜਾਂਦੀ ਆ ਉਦੋਂ ਪਤਾ ਲੱਗਦਾ ਕਿ ਆਕਸੀਜਨ ਹੈ ਜਿਹੜੀ, ਹਵਾ ਜਿਹੜੀ ਹੈਗੀ ਆ ਉਹ ਵਾਕਈ ਰੱਬ ਹੈ, ਉਹ ਵਾਕਈ ਦੇਵਤਾ ਹੈ। ਤੇ ਉੱਥੇ ਜਾ ਕੇ ਬੰਦੇ ਦੇ ਜਿਹੜੇ ਹੈਗੇ ਆ ਉਹ ਸਾਹ ਡਾਵਾਂਡੋਲ ਹੋ ਰਹੇ ਹੈ, ਹੋ ਗਏ ਹੈ ਤੇ ਅਸੀਂ ਰੋਜ਼ਾਨਾ ਦੇਖ ਰਹੇ ਹਾਂ ਸਾਡੇ ਹੱਥਾਂ ਦੇ ਵਿੱਚ ਜਿਹੜੀਆਂ ਜ਼ਿੰਦਗੀਆਂ ਜਾ ਰਹੀਆਂ ਕਿਉਂਕਿ ਸਮਾਜ ਸੇਵਾ ਨਾਲ ਜੁੜਿਆ ਰੋਜ਼ਾਨਾ ਇੱਦਾਂ ਦੇ ਫੋਨ ਆਉਂਦੇ ਨੇ ਕਿ ਆਕਸੀਜਨ ਚਾਹੀਦੀ ਹੈ ਜੀ, ਸਿਲੰਡਰ ਚਾਹੀਦਾ ਜੀ, ਜਾਂ ਜਿਹੜਾ ਹੈਗਾ ਛੋਟੇ ਟਾਈਪ ਦੇ ਵੈਂਟੀਲੇਟਰ ਚਾਹੀਦੇ ਨੇ ਜੀ। ਤੇ ਇਸ ਦੇ ਨਾਲ ਹੀ ਜਿਹੜੇ ਹੈਗੇ ਆ ਆਕਸੀਜਨ ਇੱਕ ਕੰਸੈਪਟ ਪੇਪਰ ਆ ਰਹੇ ਨੇ
ਉਹ ਚਾਹੀਦੇ ਨੇ ਤਾਂ ਇੱਦਾਂ ਤੋਂ ਮਹਿਸੂਸ ਹੁੰਦਾ ਹੈ ਕਿ ਵਾਕਈ ਜ਼ਿੰਦਗੀ ਜਿਹੜੀ ਹੈਗੀ ਆ ਵੀ ਉਹ ਹੁਣ ਇਸ ਟਾਈਮ ਆਰਟੀਫਿਸ਼ਲ ਸਾਹਾਂ ਤੇ ਮਸ਼ੀਨਾਂ ਦੇ ਆਕਸੀਜਨ ਤੇ ਲੋੜ ਜਿਹੜੀ ਹੈਗੀ ਆ ਪੈ ਚੁੱਕੀ ਹੈ ਕਿਉਂਕਿ ਪਹਿਲਾਂ ਸੁਣਿਆ ਸੀ ਕਿ ਜਿਹੜੀ ਤੁਹਾਨੂੰ ਬੋਤਲਾਂ ਚ ਪਾਣੀ ਮਿਲਿਆ ਕਰੇਗਾ ਤੇ ਉਦੋਂ ਲੋਕਾਂ ਨੇ ਯਕੀਨ ਨਹੀਂ ਕੀਤਾ ਤੇ ਉਹ ਆਪਾਂ ਦੇਖ ਰਹੇ ਹਾਂ ਨਾ ਵੀ ਆਪਾਂ ਨੂੰ ਬੋਤਲ ਬੰਦ ਪਾਣੀ ਪੀਣਾ ਪੈ ਰਿਹਾ ਬਿਲਕੁਲ ਜੀ ਫਿਰ ਉੱਥੇ ਗੱਲ ਚੱਲੀ ਕਿ ਯਾਰ ਆਪਾਂ ਨੂੰ ਸਾਹ ਵੀ ਮੁੱਲ ਮਿਲਣਗੇ ਤੇ ਅੱਜ ਉਹ ਸਥਿਤੀ ਬਿਲਕੁਲ ਸੱਚ ਹੋ ਚੁੱਕੀ ਹੈ ਕਿ ਤੁਹਾਨੂੰ ਅੱਜ ਸਾਹ ਜਿਹੜੇ ਹੈਗੇ ਆ ਉਹ ਮੁੱਲ ਮਿਲ ਰਹੇ ਨੇ ਤੁਹਾਡੀ ਪਿੱਠ ਤੇ ਸਿਲੰਡਰ ਬੰਨਿਆ ਜਾ ਚੁੱਕਿਆ ਆਕਸੀਜਨ ਦਾ ਤੁਹਾਨੂੰ ਹਸਪਤਾਲਾਂ ਦੇ ਵਿੱਚ ਜਿਹੜਾ ਹੈਗਾ ਆਕਸੀਜਨ ਹੈ ਜਿਹੜੀ ਉਹ ਮੁੱਲ ਖਰੀਦਣੀ ਪੈ ਰਹੀ ਆ ਉਹ ਆਕਸੀਜਨ ਜਿਹੜੀ ਕੁਦਰਤ ਨੇ ਤੁਹਾਨੂੰ ਮੁਫ਼ਤ ਦਿੱਤੀ ਸੀ ਕੁਦਰਤ ਨੇ ਜਿਹੜੀ ਹੈਗੀ ਆ ਆਪ ਜੀ ਇਸ ਨੂੰ ਏਡੀ ਬਹੁਤ ਵੱਡੀ ਤੁਹਾਨੂੰ ਨਿਆਮਤ ਬਖਸ਼ੀ ਸੀ ਪਰ ਇਨਸਾਨ ਜਿਹੜਾ ਹੈਗਾ ਉਹ ਜਿਹੜਾ ਇੱਕ ਆਪਦਾ ਆਪਦੇ ਬਾਰੇ ਸੋਚਦਾ ਉਹਨੂੰ ਇਹ ਹੁੰਦਾ ਸੀ ਯਾਰ ਕੋਈ ਚੱਕਰ ਨੀ ਦਰਖਤ ਕੱਟ ਦਿਓ ਵੱਟਾਂ ਤੋਂ ਪਹਿਲਾਂ ਸ਼ਹਿਰੀਆਂ ਨੇ ਖਤਮ ਕਰਤੇ ਤੇ ਗੁਰਵਿੰਦਰ ਜੀ ਆਪਣੇ ਨਾਲ ਇੱਕ ਸਰੋਤਾ ਵੀ ਜੁੜ ਰਹੇ ਨੇ ਜੀ ਮੈਨੂੰ ਲੱਗਦਾ ਆਪਾਂ ਉਹਨਾਂ ਨੂੰ ਵੀ ਲਾਈਨ ਤੇ ਲੈ ਲਈਏ ਜੀ ਹੈਲੋ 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 ਭਾਜੀ ਤੁਸੀਂ ਪਹਿਲਾਂ ਤਾਂ ਆਪਣਾ ਪਿੱਛੋਂ ਰੇਡੀਓ ਬੰਦ ਕਰ ਦਿਓ ਜੀ ਜਿਹੜੀ ਆਵਾਜ਼ ਆ ਰਹੀ ਹੈ ਰਿਪੀ ਹਾਂਜੀ ਭਾਜੀ ਤੁਸੀਂ ਕੌਣ ਬੋਲ ਰਹੇ ਹੋ ਤੇ ਕਿੱਥੋਂ ਬੋਲ ਰਹੇ ਹੋ ਜੀ ਤੁਹਾਡਾ ਰੇਡੀਓ ਚੰਨ ਪ੍ਰਦੇਸ਼ ਦੇ ਵਿੱਚ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਭਾਈ ਜੀ ਮੈਂ ਤਲਵਿੰਦਰ ਸੈਣੀ ਬੋਲਦਾ ਬਠਿੰਡੇ ਤੋਂ ਤੇ ਅੱਜ ਬੜੀ ਖੁਸ਼ੀ ਹੋਈ ਕਿ ਤੁਸੀਂ ਗੁਰਵਿੰਦਰ ਸ਼ਰਮਾ ਜੀ ਨਾਲ ਸਾਨੂੰ ਜਾਣੂ ਕਰਵਾਇਆ ਤੇ ਅਸੀਂ ਬੜਾ ਇਹਨਾਂ ਬਾਰੇ ਸੁਣਿਆ ਤੇ ਬੜੇ ਸਮਾਜ ਸੇਵੀ ਬੰਦੇ ਆ ਬਠਿੰਡੇ ਵਿੱਚ ਕੰਮ ਕਰ ਰਹੇ ਆ ਤੇ ਇੱਕ ਵੱਖਰਾ ਵਿਸ਼ਾ ਤੁਸੀਂ ਲੈ ਕੇ ਆਏ ਹੋ ਜਿਹੜਾ ਆਕਸੀਜਨ ਤੇ ਇਹਦੇ ਲਈ ਸਾਨੂੰ ਅੱਜ ਜਿੱਥੇ ਦਿਖਾ ਵਿਸ਼ਾ ਵੱਖਰਾ ਉੱਥੇ ਸੋਚਣ ਦੀ ਵੀ ਲੋੜ ਹੈ ਹਾਂਜੀ ਜੋ ਇਹ ਵਿਸ਼ਾ ਪੜ੍ਹਨ ਦੇ ਲਈ ਤਾਂ ਠੀਕ ਹੈ ਵੀ ਜ਼ਿੰਦਗੀ ਆਕਸੀਜਨ ਨੇ ਪਰ ਇਹ ਬੜਾ ਸਾਡੇ ਲਈ ਸੋਚਣ ਵਾਲੀ ਗੱਲ ਹੈ ਵੀ ਜਿਹੜੀ ਚੀਜ਼ ਸਾਨੂੰ ਫ੍ਰੀ ਮਿਲਦੀ ਹੈ ਕੁਦਰਤ ਵੱਲੋਂ ਕੀ ਸਾਡੇ ਕੋਲ ਉਹ ਵੀ ਹੈ ਨਹੀਂ ਜਿੱਥੇ ਕਿ ਸਾਨੂੰ ਆਪ ਲੱਗਦਾ ਜਿਹਦੇ ਚ ਸਾਡੀਆਂ ਵੀ ਚੱਲੀਆਂ ਨੇ ਔਰ ਸਰਕਾਰਾਂ ਵੀ ਜਿਵੇਂ ਸਿਆਣੇ ਕਹਿੰਦੇ ਆ ਵੀ ਜਿਸ ਦੇਸ਼ ਦਾ ਰਾਜਾ ਵਪਾਰੀ ਹੋਵੇ ਉਸ ਦੇਸ਼ ਦੀ ਪਰਜਾ ਦੁਖੀ ਹੁੰਦੀ ਹੈ ਬਦਕਿਸਮਤੀ ਦੇ ਨਾਲ ਸਾਡੇ ਦੇਸ਼ ਦਾ ਰਾਜਾ ਵਪਾਰੀ ਨਹੀਂ ਹੈਗਾ ਚਲੋ ਵਪਾਰੀਆਂ ਦਾ ਪਿਆਦਾ ਤੇ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈ ਤੇ ਇਸ ਕਰਕੇ ਜੇ ਸਾਨੂੰ ਰਫੇਲ ਦੀ ਲੋੜ ਨਹੀਂ ਸਾਨੂੰ ਵੱਡੇ ਪ੍ਰੋਜੈਕਟਾਂ ਦੀ ਲੋੜ ਨਹੀਂ ਸਾਨੂੰ ਮੂਰਤੀਆਂ ਦੀ ਲੋੜ ਨਹੀਂ ਜੋ 3-3 ਹਜ਼ਾਰ ਫੁੱਟ ਦੀਆਂ ਲਾਈਆਂ ਨੇ 3-3 ਹਜ਼ਾਰ ਕਰੋੜ ਲਾ ਕੇ ਜੋ ਤੁਸੀਂ ਸਾਨੂੰ ਸਿਹਤ ਸਹੂਲਤਾਂ ਨਹੀਂ ਦੇ ਸਕਦੇ ਸਾਨੂੰ ਐਜੂਕੇਸ਼ਨ ਨਹੀਂ ਦੇ ਸਕਦੇ ਹੋਰ ਤਾਂ ਅਸੀਂ ਮੰਗਦੇ ਹੀ ਕੁਛ ਨਹੀਂ ਟੈਕਸ ਤੁਸੀਂ ਸਾਡੇ ਤੋਂ ਹਰ ਰੋਜ਼ ਨਿੱਤ ਨਵੇਂ ਦਾ ਅਸੀਂ ਸਵੇਰੇ ਉੱਠਦੇ ਹਾਂ ਉੱਠਣ ਸਾਰ ਅਸੀਂ ਪਾਣੀ ਪੀਂਦੇ ਹਾਂ ਤਾਂ ਉੱਥੇ ਟੈਕਸ ਹੁੰਦਾ ਹੋਰ ਜੋ ਅਸੀਂ ਕੋਈ ਟੈਸਟ ਪੁੱਜਾ ਕੁਛ ਵੀ ਜੋ ਹਰ ਚੀਜ਼ ਅਸੀਂ ਟੈਕਸ ਪੇ ਕਰਦੇ ਹਾਂ ਅਸੀਂ ਕਿ ਸਾਡਾ ਇੱਥੇ ਇਸ ਦੇਸ਼ ਦੇ ਵਿੱਚ ਸਾਡੀ ਗਰੰਟੀ ਕੀ ਹੈ ਕਿ ਸਾਨੂੰ ਸਰਕਾਰਾਂ ਸਾਹ ਸਿਰਫ ਸਾਹ ਵੀ ਮਹਿਸੂਸ ਕਰਾ ਸਕਦੀਆਂ ਇੱਕ ਵੈਂਟੀਲੇਟਰ 'ਤੇ ਇੱਕ ਆਕਸੀਜਨ ਨਹੀਂ ਕਰਾ ਸਕਦੀਆਂ ਜੇ ਨਾ ਸਮਾਜ ਸੇਵੀ ਹੋਣ ਨਾ ਜੋ ਇਹੋ ਜਿਹੇ ਬੰਦੇ ਜਿਵੇਂ ਗੁਰਵਿੰਦਰ ਸ਼ਰਮਾ ਜੀ ਨੇ ਹੁਣ ਤੇ ਸਾਡੇ ਲੋਕਾਂ ਦਾ ਬਣੇ ਕੀ ਦਬਲੇ ਕੁਚਲੇ ਜਿਹੜੇ ਗਰੀਬ ਲੋਕ ਨੇ ਇਹਨਾਂ ਦਾ ਕੌਣ ਰੱਖਿਆ ਬਿਲਕੁਲ ਤਲਵਿੰਦਰ ਜੀ ਗੁਰਵਿੰਦਰ ਭਾਜੀ ਨੇ ਇੱਕ ਗੱਲ ਬਹੁਤ ਵਧੀਆ ਕਹੀ ਸ਼ੁਰੂ ਦੇ ਵਿੱਚ ਹੀ ਪ੍ਰੋਗਰਾਮ ਦੇ ਵੀ ਸਾਨੂੰ ਜਿਹੜੇ ਸਾਹ ਅੱਜ ਦੀ ਡੇਟ 'ਚ ਮੰਨ ਲਓ ਅਸੀਂ ਲੈ ਰਹੇ ਹਾਂ ਨਾ ਇਹ ਵੀ ਸਾਡੇ ਮੈਂ ਤਾਂ ਇਹ ਕਹਿੰਦਾ ਹੁੰਦਾ ਵੀ ਬਜ਼ੁਰਗਾਂ ਦੀ ਦੇਣ ਨੇ ਕਿਤੇ ਨਾ ਕਿਤੇ ਉਹ ਜਿਹੜੇ ਦਰਖਤ ਉਹਨਾਂ ਵੱਲੋਂ ਲਗਾਏ ਗਏ ਸੀ ਅੱਜ ਅਸੀਂ ਉਹਨਾਂ ਨੂੰ ਕੱਟ ਕੱਟ ਕੇ ਆਪਣੇ ਆਉਣ ਵਾਲੀ ਪੀੜ੍ਹੀ ਵਾਸਤੇ ਇਹ ਮੁਸੀਬਤ ਅੱਗੇ ਹੋਰ ਵਧਾ ਰਹੇ ਹਾਂ ਬਾਈ ਜੀ ਅਸੀਂ ਮੰਨਦੇ ਹਾਂ ਅਸੀਂ ਆਪਣੀਆਂ ਗਲਤੀਆਂ ਮੰਨਦੇ ਹਾਂ ਅਸੀਂ ਮੈਂ ਕਹਿੰਦਾ ਵੀ ਦਰਖਤ ਕੱਟੇ ਅਸੀਂ ਆਪਣੀ ਜ਼ਮੀਨ ਦਾ ਪੱਧਰ ਕਰਨ ਲਈ ਕੱਟੇ ਪਰ ਸਾਨੂੰ ਨਹੀਂ ਸਮਝ ਸੀ ਜਦੋਂ ਤੋਂ ਸਾਨੂੰ ਸਮਝ ਆਉਣ ਲੱਗੀ ਜਦੋਂ ਮੈਨੂੰ ਆਪਣੀ ਸੁਰਤ ਸਮਝ ਆਈ ਕਿ ਦਰਖਤ ਦੀ ਬਹੁਤ ਮਹੱਤਵ ਹੈ ਸਾਨੂੰ ਜ਼ਰੂਰਤ ਹੈ ਅਸੀਂ ਥੋੜ੍ਹੇ ਬਹੁਤੇ ਜਿੰਨੇ ਹੁੰਦੇ ਹਰ ਸਾਲ ਅਸੀਂ ਬੂਟੇ ਲਾਉਂਦੇ ਹਾਂ ਪਰ ਅੱਜ ਸਾਨੂੰ ਬੜੀ ਮਨ ਨੂੰ ਇਹ ਠੇਸ ਪਹੁੰਚੀ ਮੈਂ ਕੱਲ੍ਹ ਦਾ ਦੇਖ ਰਿਹਾ ਹੈ ਸੋਸ਼ਲ ਮੀਡੀਆ 'ਤੇ ਵੀ ਕਿ ਪ੍ਰਧਾਨ ਮੰਤਰੀ ਅੱਜ ਦੀ ਡੇਟ 'ਚ ਵੀ ਦਿੱਲੀ ਤੋਂ ਦਰਖਤ ਪਟਾ ਰਹੇ ਆ ਆਪਣਾ ਜਿਹੜਾ ਬੰਗਲਾ ਵੱਡਾ ਕਰਵਾਉਣ ਦੇ ਲਈ ਤੇ ਜਦਕਿ ਦਿੱਲੀ ਦੇ ਵਿੱਚ ਹੀ ਸਭ ਤੋਂ ਜ਼ਿਆਦਾ ਕਮੀ ਆਕਸੀਜਨ ਦੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਗੁਰਵਿੰਦਰ ਭਾਜੀ ਤੁਸੀਂ ਬਿਲਕੁਲ ਜੀ ਮੈਂ ਸੈਣੀ ਸਾਹਿਬ ਨਾਲ ਬਿਲਕੁਲ ਸਹਿਮਤ ਹਾਂ ਕਿ ਜਿਹੜਾ ਦਿੱਲੀ ਦੇ ਵਿੱਚ ਇੱਕ ਬਣ ਰਿਹਾ ਬਹੁਤ ਵੱਡਾ ਭਵਨ ਬਣ ਰਿਹਾ ਇਹਨਾਂ ਦਾ ਤੇ ਪਹਿਲਾਂ ਤਾਂ ਉਹਨਾਂ ਨੇ ਕੋਰਟ ਨੇ ਉਹਦੇ ਰੋਕ ਲਗਾ ਦਿੱਤੀ ਸੀ ਲੇਕਿਨ ਸਰਕਾਰਾਂ ਆਪਦੀਆਂ ਤੇ ਫਿਰ ਕੋਰਟ ਵੀ ਤਾਪਦੇ ਹੋਣਗੇ ਅਦਾਲਤਾਂ ਵੀ ਤਾਪਦੀਆਂ ਹੋਣਗੀਆਂ ਉਹ ਪੂਰੇ ਦਾ ਪੂਰਾ ਇੱਕ ਜਿਹੜਾ ਗ੍ਰੀਨ ਟ੍ਰਿਬਿਊਨਲ ਨੇ ਉਹਦੇ ਤੇ ਰੋਕ ਲਾਈ ਸੀ ਉਹ ਇਹਨਾਂ ਨੇ ਫਿਰ ਉਹਨੂੰ ਪਾਸ ਕਰਾ ਕੇ ਤੇ ਉਹਨੂੰ ਇੱਕ ਬਹੁਤ ਵੱਡਾ ਜਿਹੜਾ ਕਿਉਂਕਿ ਦਿੱਲੀ ਨਾ ਪਹਾੜੀ ਦੇ ਉੱਤੇ ਵਸੀ ਹੋਈ ਆ ਇਹਦਾ ਜੈਗ੍ਰਾਫਿਕਲ ਜਿਹੜਾ ਹੈਗਾ ਉਹ ਪਹਾੜੀਆਂ ਨੇ
ਤੇ ਅਰਾਵਲੀ ਜਿਹੜੀਆਂ ਪਹਾੜੀਆਂ ਦੇ ਉੱਤੇ ਵਸਿਆ ਹੋਇਆ, ਉਹਦੇ ਚ ਗ੍ਰੀਨਰੀ ਬਹੁਤ ਆ। ਠੀਕ ਹੈ ਵੀ ਦਿੱਲੀ ਹੁਣ ਤਾਂ ਕੰਕਰੀਟ ਦੀ ਬਣ ਗਈ, ਲੇਕਿਨ ਸਟਾਰਟਿੰਗ ਦੇ ਵਿੱਚ ਗ੍ਰੀਨਰੀ ਬਹੁਤ ਸੀ। ਤਾਂ ਅੱਜ ਵੀ ਉਹਦੇ ਕਈ ਥਾਂ ਉਹਦੇ ਇੱਕ ਪ੍ਰੋਪਰ ਜੰਗਲ ਦੇ ਟਾਈਪ ਨੇ, ਜਿਵੇਂ ਬੁੱਧਾ ਗਾਰਡਨ ਟਾਈਪ ਹੋ ਗਿਆ, ਤਾਂ ਜਿਹੜੇ ਆਊਟਰ ਏਰੀਆਜ ਨੇ ਉੱਥੇ, ਤਾਂ ਉਹ ਖੁਦ ਦਿੱਲੀ ਦੇ ਵਿੱਚ ਇਹਨੂੰ ਖਤਮ ਕਰਤਾ। ਪੰਜਾਬ ਦੇ ਵਿੱਚ ਮੱਤਿਆ ਜਿਹੜਾ ਹੈਗਾ, ਮੱਤੇ ਵਾਲਾ ਜੰਗਲ ਹੈ, ਬਹੁਤ ਵੱਡਾ ਜੰਗਲ ਹੈ, ਤੇ ਉਹ ਉਹਨੂੰ ਖਤਮ ਕਰਨ ਲਈ ਪੰਜਾਬ ਨੇ ਆਰਡੀਨੈਂਸ ਪਾਸ ਕਰਤਾ। ਤੁਸੀਂ ਦੇਖੋ ਜੇ ਉਹ ਜੰਗਲ ਖਤਮ ਹੋ ਗਿਆ, ਲੱਖਾਂ ਦੀ ਗਿਣਤੀ ਚ ਉਹ ਦਰਖਤ ਹੈ, ਮਗਰ ਮੈਂ ਗਿਣਤੀ ਨੀ ਉਹਦੀ ਲੱਖਾਂ ਚ ਤਾਂ ਦੱਸ ਰਿਹਾ ਮੈਂ, ਲੇਕਿਨ ਕਈ ਲੱਖਾਂ ਚ ਆ ਉਹ, ਤੇ ਉਹਦੇ ਚ ਜੀਵ ਜੰਤੂ ਕਿੰਨੇ ਹੋਣਗੇ, ਪ੍ਰਕਿਰਤਿਕ ਜਿਹੜੇ ਸੰਭਾਲਣ ਵਾਲੇ ਉਹਦੇ ਚ ਪਸ਼ੂ ਪੰਛੀ ਹੈ ਉਹ ਕਿੰਨੇ ਹੋਣਗੇ, ਕੁਦਰਤੀ ਜੀਵ ਕਿੰਨੇ ਨੇ, ਉਹਨਾਂ ਨੂੰ ਖਤਮ ਕਰ ਦਿੱਤਾ ਜਾਣਾ। ਵੀ ਸਰਕਾਰਾਂ ਪਹਿਲਾਂ ਤਾਂ ਆਪ ਫੇਲੀਅਰ ਨੇ, ਦੂਜੀ ਫੇਲੀਅਰ ਸਾਡੀ ਹੈ ਕਿ ਅਸੀਂ ਆਪਦੀਆਂ ਜ਼ਮੀਨਾਂ ਨੂੰ ਜਿਹੜਾ ਹੈਗਾ ਉਹ ਕਮਰਸ਼ੀਅਲ ਕਰਤਾ। ਸਾਡੀ ਜ਼ਮੀਨ ਹੈ ਦੇਖਿਆ ਵੀ ਸ਼ਹਿਰ ਦੇ ਨਾਲ ਲੱਗਦੀ ਹੈ, ਉਹਦੇ ਚ ਜਿੰਨਾ ਵੀ ਖੇਤ ਕਲਿਆਣ ਸੀ ਉਹ ਖਤਮ ਕਰਕੇ ਪਲਾਟ ਕਰਤੇ। ਕਿਉਂ? ਕਿਉਂਕਿ ਅਸੀਂ ਕਮਾਊ ਹੋ ਗਏ, ਅਸੀਂ ਬਚਾਊ ਨੀ ਰਹੇ। ਪਹਿਲਾਂ ਅਸੀਂ ਬਚਾਊ ਹੁੰਦੇ ਸੀ ਫਿਰ ਕਮਾਊ ਹੁੰਦੇ ਸੀ, ਹੁਣ ਉਹਦੇ ਉਲਟ ਹੋ ਚੁੱਕਿਆ। ਹਰ ਬੰਦਾ ਕਮਾਊ ਹੋ ਗਿਆ, ਬਚਾਊ ਨੀ ਹੈਗਾ। ਬਚਾਉਣਾ ਅਸੀਂ ਸਿੱਖੇ ਨੀ, ਨਾ ਤਾਂ ਆਪਦੇ ਲਈ ਬਚਾਇਆ, ਨਾ ਆਪਦੇ ਅੱਗੇ ਆਉਣ ਵਾਲੀ ਪੀੜ੍ਹੀ ਲਈ ਬਚਾਇਆ, ਨਾ ਅਸੀਂ ਕੁਦਰਤ ਲਈ ਬਚਾਇਆ, ਨਾ ਅਸੀਂ ਆਪਦੀ ਵੰਸ਼ ਲਈ ਬਚਾਇਆ। ਅਸੀਂ ਤਾਂ ਇਹ ਕਹਿੰਦੇ ਵੀ ਖਾ ਹਜ਼ਮ ਕਰ ਤੇ ਚੱਲਦਾ ਬਸ ਬਸ। ਤਾਂ ਸੋ ਸੈਣੀ ਸਾਹਿਬ ਦੀ ਗੱਲ ਸਹੀ ਹੈ ਕਿ ਜੇ ਹਰ ਬੰਦਾ ਇਹ ਸੋਚੇ ਕਿ ਯਾਰ ਅੱਜ ਜਿਹੜੀ ਆਕਸੀਜਨ ਹੈ ਉਹ ਸਾਨੂੰ ਲੋੜ ਪੈ ਰਹੀ ਹੈ, ਮਹਾਂਮਾਰੀ ਆ ਗਈ, ਉਹਨੇ ਯਾਦ ਕਰਾਤਾ ਕਿ ਤੁਸੀਂ ਕੁਦਰਤ ਨਾਲ ਕਿੰਨਾ ਖਿਲਵਾੜ ਕੀਤਾ ਹੈ, ਅੱਜ ਤੁਹਾਨੂੰ ਭੁਗਤਣਾ ਪੈਣਾ ਹੈ। ਅੱਜ ਕੁਦਰਤ ਦਾ ਜਿਹੜਾ ਉਹ ਸੰਤਾਪ ਹੈ ਅਸੀਂ ਸਾਰੇ ਲੋਕ ਭੁਗਤ ਰਹੇ ਹਾਂ, ਚਾਹੇ ਉਹ ਕਿਸੇ ਨੇ ਕੀਤਾ ਸੀ, ਚਾਹੇ ਕੁਛ ਨੇ ਕੀਤਾ ਸੀ, ਚਾਹੇ ਨਹੀਂ ਕੀਤਾ ਸੀ, ਲੇਕਿਨ ਭੁਗਤਣਾ ਸਭ ਨੂੰ ਪੈ ਰਿਹਾ। ਤਾਂ ਸੋ ਮੇਰੀ ਤਾਂ ਇਹੀ ਬੇਨਤੀ ਹੈ ਕਿ ਜਿੰਨਾ ਹੋ ਸਕੇ ਕਿ ਤੁਸੀਂ ਰੁੱਖ ਲਗਾਓ, ਤੁਸੀਂ ਕੁਦਰਤ ਨੂੰ ਬਚਾਉਣ ਦੀ ਜਿਹੜੀ ਹੈਗੀ ਆ ਉਹ ਕਰੋ। ਕਹਿੰਦਾ ਮੇਰੀ ਇੱਕ ਮੈਂ ਅੱਜ ਹੀ ਮੈਂ ਤੜਕੇ ਇੱਕ ਕਿਉਂਕਿ ਇੱਕ ਵਾਤਾਵਰਨ ਨਾਲ ਜੁੜੇ ਹਾਂ, ਇੱਕ ਸਮਾਜ ਨਾਲ ਜੁੜੇ ਹਾਂ, ਤੜਕੇ ਮੈਂ ਲਿਖਿਆ ਸੀ ਕਿ ਤੈਨੂੰ ਬਹੁਤ ਲਤਾੜਿਆ ਕੁਦਰਤੇ ਨੀ, ਤੈਨੂੰ ਬਹੁਤ ਲਤਾੜਿਆ ਕੁਦਰਤੇ ਨੀ, ਅਸੀਂ ਹੋ ਕੇ ਬੇਪਰਵਾਹ, ਪਏ ਮਹਿੰਗੇ ਮੁੱਲ ਖਰੀਦਣੇ ਸਾਨੂੰ ਇਸ ਜ਼ਿੰਦਗੀ ਦੇ ਸਾਹ, ਤੇ ਅਸੀਂ ਕੁਦਰਤ ਨੂੰ ਲਤਾੜਿਆ, ਅੱਜ ਸਾਨੂੰ ਮਹਿੰਗੇ ਮੁੱਲ ਸਾਹ ਮਿਲ ਰਹੇ ਨੇ ਜਿਹੜੇ ਕੁਦਰਤ ਨੇ ਫ੍ਰੀ ਦਿੱਤੇ ਸੀ। ਸੋ ਲੋਕਾਂ ਨੂੰ ਇਹਦੇ ਲਈ ਤਲਵਿੰਦਰ ਭਾਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਬਾਈ ਜੀ ਇੱਕ ਮੈਂ ਤੁਹਾਨੂੰ ਲਾਸਟ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਹਾਂ। ਹਾਂਜੀ ਹਾਂਜੀ, ਸ਼ਾਇਦ ਤੁਹਾਨੂੰ ਨਾਲ ਗੱਲ ਹੋਈ ਜਾਂ ਨਹੀਂ, ਇਹਨਾਂ ਨੂੰ ਮੈਨੂੰ ਨੀ ਪਤਾ ਤੁਸੀਂ ਕਿੰਨਾ ਕੁ ਜਾਣਦੇ ਸ਼ਰਮਾ ਜੀ ਨੂੰ, ਵੀ ਇਹ ਨਾ ਇਕੱਲੇ ਜੀ ਇੱਕ ਆਕਸੀਜਨ ਦੇ ਲਈ ਬਹੁਤ ਵੱਡੀ ਮਹਾਨ ਹਸਤੀ ਨੇ ਇਹ, ਇਹ ਹਰ ਫੀਲਡ ਦੇ ਵਿੱਚ ਸਮਾਜ ਸੇਵਾ ਵੱਧ ਚੜ੍ਹ ਕੇ ਕਰਦੇ ਆ। ਇਹਨਾਂ ਦੀ ਇੱਕ ਬਹੁਤ ਵੱਡੀ ਟੀਮ ਹੈ ਜਿਹਨਾਂ ਦੇ ਵਿੱਚ ਸਾਬਕਾ ਇੰਸਪੈਕਟਰ ਸਰ ਅਮਰੀਕ ਸਿੰਘ ਜੀ, ਬੋਰਾ ਬਾਕਸਰ ਰਵੀ ਬਰਾੜ, ਲਾਡੀ ਰਾਹੀ, ਕਾਫੀ ਇਹ ਕੋਵਿਡ 19 ਦੇ ਦੌਰਾਨ ਇਹਨਾਂ ਨੇ ਪਿਛਲੇ ਸਾਲ ਲੰਗਰ ਵੀ ਵੰਡੇ ਆ। ਔਰ ਜਿਹੜੀ ਸਭ ਤੋਂ ਵੱਡੀ ਇਸ ਕੰਮ ਲਈ ਇਹ ਜਾਣੇ ਜਾਂਦੇ ਆ, ਸਭ ਤੋਂ ਜ਼ਿਆਦਾ ਮਸ਼ਹੂਰ ਮੈਡੀਕਲ ਸਲਾਹਾਂ ਤਾਂ ਹੈਗੀ ਹੈਗੀ ਆ, ਅੱਧੀ ਰਾਤਰੀ ਕਦੇ ਵੀ ਕਦੇ ਇਹਨਾਂ ਟੈਲੀਫੋਨ ਕਰ ਲਓ, ਸੱਪ ਫੜਨ ਦੇ ਬੜੇ ਮਹਾਰ ਨੇ ਇਹ, ਪਰ ਸੱਪ ਇਹ ਫੜਦੇ ਤੇ ਡਰ ਸਾਨੂੰ ਲੱਗਦਾ। ਬਿਲਕੁਲ ਜੀ, ਕਹਿੰਦੇ ਨੇ ਜਦੋਂ ਦੇਖੋ ਇਹਨਾਂ ਦੇ ਨਾਮ ਅੱਗੇ ਸਮਾਜ ਸੇਵੀ ਲੱਗ ਗਿਆ ਜੀ, ਤਾਂ ਫਿਰ ਇਹਨਾਂ ਦਾ ਫਰਜ਼ ਬਣਦਾ ਹੈ ਤੇ ਲੋਕਾਂ ਦਾ ਵੀ ਇਹਨਾਂ ਦੇ ਉੱਤੇ ਹੱਕ ਬਣਦਾ ਕਿ ਉਹ ਇਹਨਾਂ ਨੂੰ ਹਰ ਵਕਤ ਹਾਕ ਮਾਰ ਸਕਦੇ ਨੇ ਤੇ ਇਹ ਇੱਕ ਆਵਾਜ਼ 'ਤੇ ਉਹਨਾਂ ਕੋਲ ਪਹੁੰਚਦੇ ਨੇ, ਇਹ ਇਹਨਾਂ ਦਾ ਬੜੱਪਣ ਹੈ ਜੀ। ਅਤੇ ਬਹੁਤ ਬਹੁਤ ਧੰਨਵਾਦ ਸੈਣੀ ਸਾਹਿਬ, ਤੁਸੀਂ ਸਾਡੇ ਨਾਲ ਸਾਂਝ ਪਾਈ ਜੀ। ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਅਤੇ ਗੁਰਵਿੰਦਰ ਭਾਜੀ ਗੱਲ ਸੀਗੀ ਆਕਸੀਜਨ, ਤੁਸੀਂ ਕਿਹਾ ਵੀ ਹਰ ਇੱਕ ਦੇ ਮੋਢਿਆਂ ਦੇ ਉੱਤੇ ਆਕਸੀਜਨ ਸਿਲੰਡਰ ਬੰਨ ਦਿੱਤਾ ਗਿਆ, ਅਤੇ ਜੇਕਰ ਬਠਿੰਡੇ ਦੀ ਗੱਲ ਕਰੀਏ ਤਾਂ ਬਠਿੰਡੇ ਦੇ ਨੇੜੇ ਬਿਲਕੁਲ ਹੀ ਰਿਫਾਈਨਰੀ ਹੈ ਜਿਹੜੀ ਹੈ, ਉੱਥੋਂ ਫਿਰ ਜਿਹੜਾ ਆਕਸੀਜਨ ਦਾ ਬਹੁਤ ਵੱਡਾ ਭੰਡਾਰ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਨੂੰ ਕਿੰਨੀ ਕੁ ਪ੍ਰੋਵਾਈਡ ਕਰਵਾਈ ਜਾ ਰਹੀ ਹੈ? ਜੀ ਮੇਰੀ ਬਿਲਕੁਲ ਸਹੀ ਗੱਲ ਹੈ ਕਿ ਬਠਿੰਡੇ ਦੇ ਨੇੜੇ ਆਪਣੇ ਉੱਤਰੀ ਭਾਰਤ ਦੀ ਸਭ ਤੋਂ ਵੱਡੀ ਰਿਫਾਈਨਰੀ ਲੱਗੀ ਹੋਈ ਹੈ, ਤੇ ਉਹਦੇ ਵਿੱਚ ਜਿਹੜਾ ਹੈਗਾ ਇੱਕ ਆਕਸੀਜਨ ਪਲਾਂਟ ਲੱਗਿਆ ਹੋਇਆ, ਪਰੰਤੂ ਸਰਕਾਰਾਂ ਦੀ ਨਲਾਇਕੀ ਲਾ ਲਓ, ਜਾਂ ਸਰਕਾਰਾਂ ਨੂੰ ਪਤਾ ਹੀ ਨਹੀਂ ਸੀਗਾ, ਜਾਂ ਸਰਕਾਰਾਂ ਅਵੇਅਰ ਨਹੀਂ ਸੀਗੀਆਂ ਕਿ ਪਿਛਲੇ ਸਾਲ ਐਡੀ ਵੱਡੀ ਤ੍ਰਾਸਦੀ ਆਈ ਹੈ ਕਰੋਨਾ ਦੀ ਤੇ ਸਾਨੂੰ ਆਕਸੀਜਨ ਦੀ ਲੋੜ ਪੈਣੀ ਹੈ। ਉਹ ਪਲਾਂਟ ਅੱਜ ਵੀ ਕੰਮ ਕਰ ਰਿਹਾ। ਉਹਦੇ 'ਚ ਕੀ ਹੈ ਕਿ ਉਹ ਜਿਹੜੀ ਕੁਦਰਤੀ ਏਅਰ ਹੈ, ਕੁਦਰਤੀ ਹਵਾ ਹੈ, ਉਹਦੇ ਵਿੱਚ ਉਹ ਆਕਸੀਜਨ ਨੂੰ ਸੱਕ ਕਰਦੇ ਨੇ, ਆਕਸੀਜਨ ਨੂੰ ਸੱਕ ਕਰਕੇ ਤੇ ਉਹਦੇ ਵਿੱਚੋਂ ਜਿਹੜੀਆਂ ਗੈਸਿਸ ਨੇ ਉਹ ਲੈ ਲੈਂਦੇ ਨੇ, ਆਕਸੀਜਨ ਉਹਨਾਂ ਨੂੰ ਫੇਰ ਬਾਹਰ ਛੱਡਣੀ ਪੈਂਦੀ ਹੈ, ਕਿਉਂਕਿ ਜਿਹੜੀ ਕੁਦਰਤ ਦੀ ਜਿਹੜੀ ਹਵਾ ਹੈ ਜੀ, ਇਹਦੇ ਵਿੱਚ ਆਪਾਂ ਆਕਸੀਜਨ ਕਹਿ ਦਿੰਦੇ ਹਾਂ, ਬਟ ਇਹਦੇ ਵਿੱਚ 70% ਨਾਈਟ੍ਰੋਜਨ ਜਾਂ ਅਦਰ ਗੈਸਿਸ ਨੇ, 30% ਦੇ ਨੇੜੇ ਤੇੜੇ ਆਕਸੀਜਨ ਹੁੰਦੀ ਹੈ।
ਉਹ ਅਦਰ ਗੈਂਗਸਟਰਸ ਨੂੰ ਸਟੋਰ ਕਰ ਲੈਂਦੇ ਨੇ ਆਕਸੀਜਨ, ਉਹਨਾਂ ਨੂੰ ਵਾਪਸ ਛੱਡਣੀ ਪੈ ਜਾਂਦੀ ਹੈ ਵਾਤਾਵਰਨ ਦੇ ਵਿੱਚ। ਕਿਉਂਕਿ ਮੇਰੀ ਕੱਲ ਹੀ ਉੱਥੇ ਪਰਮਾਰ ਸਾਹਿਬ ਨੇ ਜਿਹੜੇ ਰਿਫਾਇਨਰੀ ਦੇ ਵਿੱਚ ਹੈੱਡ ਨੇ, ਮੇਰੀ ਕੱਲ ਹੀ ਉਹਨਾਂ ਨਾਲ ਗੱਲ ਹੋਈ ਸੀ ਤੇ ਮੈਂ ਉਹਦੇ ਪ੍ਰਤੀ ਵਿੱਤ ਮੰਤਰੀ ਸਾਹਿਬ ਤੱਕ ਵੀ ਇਹ ਗੱਲ ਪਹੁੰਚਾਈ ਸੀ ਮਨਪ੍ਰੀਤ ਬਾਦਲ ਸਾਹਿਬ ਦੇ ਨਾਲ ਕਿ ਇਹ ਜਿਹੜਾ ਸਰਕਾਰਾਂ ਨੂੰ ਉਹਦੇ ਤੋਂ ਕੰਮ ਲੈਣਾ ਚਾਹੀਦਾ ਕਿ ਅੱਜ ਜਿਹੜੀ ਇਹ ਮਾਰਾਮਾਰੀ ਹੋ ਰਹੀ ਹੈ ਸਿਲੰਡਰ ਦੇ ਲਈ। ਜੇ ਬਠਿੰਡੇ ਚ ਦੇਖੀਏ ਤਾਂ ਇੱਕ ਪੰਜਾਬੀ ਦੀ ਘਾਟ ਦਾ ਕਿ ਬੰਦਾ ਮਾਰ ਕੇ ਸਿਲੰਡਰ ਨਹੀਂ ਮਿਲਦਾ, ਤਾਂ ਸੋ ਉਹ ਜਿਹੜੀ ਪੋਜੀਸ਼ਨ ਅਸੀਂ ਦੇਖ ਰਹੇ ਹਾਂ ਕਿਉਂਕਿ ਸਾਡੇ ਕੋਲ ਡੇਲੀ ਦੀ ਗੱਲਾਂ ਆ ਰਹੀਆਂ। ਸੋ ਮੈਂ ਗੱਲ ਉੱਥੇ ਫੇਰ ਆਉਣਾ ਕਿ ਮੇਰੀ ਪਰਮਾਰ ਸਾਹਿਬ ਨਾਲ ਗੱਲ ਹੋਈ, ਮੈਂ ਕਿਹਾ ਵੀ ਸਰ ਤੁਹਾਡੇ ਕੋਲ ਇੱਥੇ ਇੱਕ ਬਹੁਤ ਵੱਡਾ ਪਲਾਂਟ ਆ, ਉਹ ਕਹਿੰਦੇ ਜੀ ਬਿਲਕੁਲ ਸਾਡੇ ਕੋਲ ਪਲਾਂਟ ਹੈ, ਸਾਡੇ ਕੋਲੇ ਆਕਸੀਜਨ ਹੈ, ਅਸੀਂ 3000 ਸਿਲੰਡਰ ਡੇਲੀ ਭਰਨ ਦੀ ਕਪੈਸਿਟੀ ਰੱਖਦੇ ਹਾਂ, ਪਰੰਤੂ ਸਾਡੀ ਮਜਬੂਰੀ ਹੈ ਕਿ ਸਾਡੇ ਕੋਲੇ ਕੰਪਰੈਸ਼ਰ ਨਹੀਂ ਹੈਗਾ ਜਿਹੜਾ ਆਕਸੀਜਨ ਨੂੰ ਸਿਲੰਡਰ ਦੇ ਵਿੱਚ ਕੰਪਰੈਸ਼ ਕਰਕੇ ਪ੍ਰੈਸ਼ਰ ਦੇ ਨਾਲ ਭਰ ਸਕੇ। ਐਸਐਮ ਉਹਨਾਂ ਕੋਲ 2 KG ਦੀ ਕਪੈਸਿਟੀ ਦਾ ਕੰਪਰੈਸ਼ਰ ਹੈ, ਜਦਕਿ ਸਿਲੰਡਰ ਵਿੱਚ ਭਰਨ ਲਈ 150 KG ਦਾ ਕੰਪਰੈਸ਼ਰ ਚਾਹੀਦਾ। ਤੇ ਉਹਨਾਂ ਨੇ ਮੈਨੂੰ ਉਸੇ ਟਾਈਮ ਦੱਸਿਆ ਕਿ ਉਹਨਾਂ ਨੇ ਇਟਲੀ ਦੇ ਵਿੱਚੋਂ ਇਹ ਇਕਵਿਪਮੈਂਟਸ ਜਿਹੜੇ ਇਹ ਜਿਹੜੇ ਮਸ਼ੀਨਰੀ ਹੈ, ਚਾਹੇ ਉਹ ਪ੍ਰੈਸ਼ਰ ਨੇ ਚਾਹੇ ਉਹ ਪੰਪ ਨੇ, ਉਹ ਮੰਗਵਾਏ ਹੋਏ ਆ ਜਿਹੜੇ ਇਸ ਮਹੀਨੇ ਦੇ ਵਿੱਚ ਐਂਡ ਤੱਕ ਆ ਜਾਣਗੇ ਤੇ ਇੰਸਟਾਲ ਕਰਕੇ ਤੇ ਉਹਨੂੰ ਜਿਹੜਾ ਜਲਦ ਤੋਂ ਜਲਦ ਜਿਹੜਾ ਹੈਗਾ ਉਹ ਸਿਲੰਡਰ ਭਰਨੇ ਸ਼ੁਰੂ ਕਰ ਦੇਣਗੇ। ਫਿਰ ਬਠਿੰਡੇ ਦੇ ਨੇੜੇ ਤੇੜੇ ਮੈਨੂੰ ਲੱਗਦਾ ਕਿ ਨੇੜੇ ਕਿਸੇ ਵੀ ਸਰਾਊਂਡਿੰਗ ਏਰੀਆ ਲਾ ਲਈਏ 100-200 ਕਿਲੋਮੀਟਰ ਤਾਂ ਆਕਸੀਜਨ ਦੀ ਕਮੀ ਨਹੀਂ ਰਹੇਗੀ। ਤੇ ਇਹ ਉਹਨਾਂ ਨਾਲ ਫਿਲਹਾਲ ਗੱਲ ਹੋਈ ਹੈ। ਸੋ ਅੱਜ ਮੇਰੀ ਜਿਹੜੀ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਸੀ ਇਸ ਪ੍ਰਤੀ, ਸਾਡੀ ਮੀਟਿੰਗ ਹੋਈ ਸੀ, ਉਹਨਾਂ ਨੇ ਵੀ ਦੱਸਿਆ ਕਿ ਜੀ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਉਹਨਾਂ ਨਾਲ ਵੀ ਮੀਟਿੰਗ ਗੱਲਬਾਤ ਹੋਈ ਹੈ ਜਾਂ ਮੀਟਿੰਗ ਹੋਈ ਹੈ ਤੇ ਉਹਨਾਂ ਨੇ ਜਿਹੜੇ ਇਕਵਿਪਮੈਂਟਸ ਨੇ ਜਿਹੜੇ ਉਹ ਮੰਗਾ ਲਏ ਗਏ ਨੇ, ਚਾਹੇ ਉਹ ਦੇਰ ਲੱਗੀ ਆ ਉਹਨਾਂ ਨੂੰ ਇਸ ਤੇ ਸੋਚਣ ਤੇ ਜਾਂ ਸਰਕਾਰ ਤੋਂ ਪਰਮਿਸ਼ਨ ਲੈਣ ਤੇ, ਪਰੰਤੂ ਉਹਨਾਂ ਨੇ ਮੰਗਵਾ ਲਏ ਤੇ ਬੜੀ ਜਲਦੀ ਉਹਦੇ ਤੇ ਕੰਮ ਸ਼ੁਰੂ ਹੋ ਜੂ ਤੇ ਫਿਰ ਸ਼ਾਇਦ ਕਾਫੀ ਜਿਹੜੀਆਂ ਜ਼ਿੰਦਗੀਆਂ ਉਹ ਬਚਾਈਆਂ ਜਾ ਸਕਣਗੀਆਂ। ਤੇ ਬਿਲਕੁਲ ਜੀ, ਅਸੀਂ ਵੀ ਰੇਡੀਓ ਚੰਨਪੁਰ ਦੇ ਸੀਗੇ, ਇਹ ਉਮੀਦ ਕਰਦੇ ਹਾਂ ਅਤੇ ਅਰਦਾਸ ਕਰਦੇ ਹਾਂ ਕਿ ਉਹ ਇਕਵਿਪਮੈਂਟ ਜਲਦੀ ਤੋਂ ਜਲਦੀ ਪਹੁੰਚਣ ਤਾਂ ਜੋ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਬਚ ਸਕੇ ਅਤੇ ਬਹੁਤ ਸਾਰੇ ਲੋਕਾਂ ਨੂੰ ਉਸ ਦੇ ਇਕਵਿਪਮੈਂਟ ਆਉਣ 'ਤੇ ਰਾਹਤ ਮਿਲ ਸਕੇ। ਅਤੇ ਭਾਜੀ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਕਈ ਹਸਪਤਾਲਾਂ ਦੇ ਵਿੱਚ ਜਾਂ ਕਈ ਫਿਰ ਆਕਸੀਜਨ ਵਾਲਿਆਂ ਵੱਲੋਂ ਇਸ ਦੀ ਕਾਲਾਬਾਜ਼ਾਰੀ ਵੀ ਕੀਤੀ ਜਾ ਰਹੀ ਹੈ। ਜੀ ਗੁਰਜੀਤ ਜੀ, ਦੇਖੋ ਆਪਣੇ ਇੱਕ ਮੈਨੂਫੈਕਚਰਿੰਗ ਫਾਲਟ ਹੈ, ਆਪਣੇ ਕੁਦਰਤੀ ਲੋਕਾਂ ਦੇ ਵਿੱਚ ਇੱਕ ਬਹੁਤ ਵੱਡੀ, ਇਹ ਮੈਂ ਕੀ ਗੱਲ ਕਰਾਂ, ਮੈਂ ਉਹ ਵਰਡ ਨਹੀਂ ਮੈਨੂੰ ਮਿਲ ਰਿਹਾ, ਉਹ ਲਫ਼ਜ਼ ਨਹੀਂ ਮਿਲ ਰਹੇ ਕਿ ਜਦੋਂ ਆਪਣੇ ਦੇਸ਼ ਦੇ ਵਿੱਚ ਕੋਈ ਵਿਪਤਾ ਆਉਂਦੀ ਹੈ ਨਾ, ਕੋਈ ਤ੍ਰਾਸਦੀ ਆਉਂਦੀ ਹੈ, ਕੋਈ ਏਦਾਂ ਦਾ ਕੋਈ ਮਹਾਂਮਾਰੀ ਆਉਂਦੀ ਹੈ, ਤਾਂ ਬਹੁਤੇ ਲੋਕਾਂ ਲਈ ਉਹ ਬਿਜ਼ਨਸ ਬਣ ਕੇ ਆਉਂਦੀ ਹੈ। ਕੁਛ ਜਿਹੜੇ ਲੋਕ ਤਾਂ ਸੇਵਾ ਕਰ ਰਹੇ ਨੇ ਜਾਂ ਜਿਹੜੇ ਭੁਗਤ ਰਹੇ ਨੇ ਉਹਨਾਂ ਲਈ ਤਾਂ ਉਹ ਬਿਮਾਰੀ ਹੈ, ਲੇਕਿਨ ਜਿਹੜੇ ਲੋਕ ਵਪਾਰੀ ਦਿਮਾਗ ਵਾਲੇ ਨੇ ਜਾਂ ਕਮਾਈ ਭਾਲਦੇ ਨੇ ਹਰ ਚੀਜ਼ ਚੋਂ, ਕਾਲਾ ਬਾਜ਼ਾਰੀ ਉਹਨਾਂ ਦੇ ਦਿਮਾਗ 'ਚ ਬੜੀ ਹੋਈ ਹੈ, ਉਹਨਾਂ ਲਈ ਕੋਈ ਵੀ ਮਹਾਂਮਾਰੀ ਹੈ ਜਿਹੜੀ ਉਹ ਕਮਾਈ ਦਾ ਸਾਧਨ ਬਣਦੀ ਹੈ। ਸੋ ਉਸੇ ਤਰੀਕੇ ਨਾਲ ਇੱਥੇ ਵੀ ਦੇਖਣ ਨੂੰ ਮਿਲ ਰਿਹਾ, ਡੇਲੀ ਅਸੀਂ ਭੁਗਤ ਭੋਗੀ ਹਾਂ, ਰੋਜ਼ਾਨਾ ਦੇ ਵਿੱਚ ਅਸੀਂ ਇਹ ਚੀਜ਼ ਨੂੰ ਦੇਖ ਰਹੇ ਹਾਂ, ਹੰਢਾ ਰਹੇ ਹਾਂ ਕਿ ਆਕਸੀਜਨ ਦੀ ਕਾਲਾਬਾਜ਼ਾਰੀ ਹੋਣ ਲੱਗ ਗਈ, ਖਾਲੀ ਸਿਲੰਡਰ ਹੈ ਜਿਹੜੇ ਉਹ ਨਹੀਂ ਮਿਲ ਰਹੇ, ਜਿਹਨਾਂ ਨੂੰ ਚਾਹੀਦੀ ਆ ਉਹਨਾਂ ਨੂੰ ਕਈ ਰੇਟ ਗੁਣਾ ਜ਼ਿਆਦਾ ਮਿਲ ਰਹੀ ਹੈ, ਆਕਸੀਜਨ ਦਾ ਸਿਲੰਡਰ ਭਰਨਾ ਪੈ ਰਿਹਾ, ਲੋਕਾਂ ਨੇ ਘਰਾਂ 'ਚ ਸਟੋਰ ਕਰਨੇ ਸ਼ੁਰੂ ਕਰਤੇ, ਮਾਰਕੀਟ ਦੇ ਵਿੱਚ ਜਿੰਨੇ ਖਾਲੀ ਸਿਲੰਡਰ ਸੀ ਜਿਹੜਾ ਪੈਸੇ ਵਾਲਾ ਬੰਦਾ ਉਹ ਜੋੜ ਤੋੜ ਕਰ ਲੈਂਦਾ, ਉਹਨੇ ਮਾਰਕੀਟ 'ਚੋਂ ਸਿਲੰਡਰ ਚੱਕੇ, ਉਹਨੇ ਕਿਹਾ ਆਪਣੇ ਘਰੇ 10 ਰੱਖ ਲਈਏ, ਕੀ ਪਤਾ ਕੱਲ੍ਹ ਨੂੰ ਆਪਾਂ ਨੂੰ ਇਹ ਸਿਲੰਡਰ ਬਾਜ਼ਾਰ 'ਚੋਂ ਨਾ ਮਿਲਣ। ਉਹ ਇਹ ਨਹੀਂ ਸੋਚਦੇ ਵੀ ਯਾਰ ਜੇ ਤੈਨੂੰ ਸਿਲੰਡਰ ਨਾ ਮਿਲੇ ਉਹ ਤਾਂ ਬਾਅਦ ਦੀ ਗੱਲ ਹੈ, ਨਾਲ ਲੱਕੜਾਂ ਵੀ ਰੱਖ ਲਾ, ਕਫਨ ਵੀ ਰੱਖ ਲਾ, ਕੀ ਪਤਾ ਇਹ ਵੀ ਨਾ ਜੁੜੇ, ਇਹ ਨਹੀਂ ਉਹ ਸੋਚਦੇ। ਤਾਂ ਉਹ ਲੋਕਾਂ ਦੇ ਦਿਮਾਗ 'ਚ ਇਹ ਚੀਜ਼ ਬੜੀ ਹੁੰਦੀ ਹੈ ਵੀ ਇੱਥੋਂ ਕਮਾਈ ਕਰ ਲਓ, ਤੇ ਬੜੇ ਜਿਹੜਾ ਆਕਸੀਜਨ, ਅਸੀਂ ਆਕਸੀਜਨ ਇਸ ਟਾਈਮ ਲੰਗਰ ਫ੍ਰੀ ਲਾਇਆ ਹੋਇਆ, ਸਾਡੇ ਕੋਲ ਡੇਲੀ ਦੇ ਜਿੰਨੇ ਸਿਲੰਡਰ ਆ ਰਹੇ ਨੇ ਜੀ ਅਸੀਂ ਬਿਲਕੁਲ ਮੁਫ਼ਤ ਦੇ ਰਹੇ ਹਾਂ, ਅਸੀਂ ਆਪਦੇ ਸਾਡੀ ਸੱਜਣਾਂ ਦੇ ਸਹਿਯੋਗ ਨਾਲ ਉਹ ਆਕਸੀਜਨ ਬਿਲਕੁਲ ਮੁਫ਼ਤ ਬਣ ਰਹੇ ਹਾਂ, ਪਰੰਤੂ ਲੋਕ ਉਸਦੇ ਉਲਟ ਕਾਲਾਬਾਜ਼ਾਰੀ ਕਰੀ ਜਾਂਦੇ ਨੇ, ਸਟੋਰ ਕਰਕੇ ਰੱਖ ਲਈ, ਤੇ ਜਿਹੜੇ ਸਿਲੰਡਰ ਨੇ ਉਹ ਇਸੇ ਮਾਰਕੀਟ ਦੇ ਵਿੱਚ ਖਾਲੀ ਸਿਲੰਡਰ ਬਿਲਕੁਲ ਵੀ ਅਵੇਲੇਬਲ ਨਹੀਂ ਹੈਗਾ, ਲੋਕ ਦੂਰ ਦੁਰਾਡੇ ਤੋਂ ਫੋਨ ਕਰ ਰਹੇ ਨੇ ਕਿ ਖਾਲੀ ਸਿਲੰਡਰ ਦੇ ਦਿਓ ਸਾਡੇ ਘਰੇ, ਸਾਡੇ ਬਜ਼ੁਰਗ ਜਾਂ ਸਾਡੇ ਕੋਈ ਵੈਂਟੀਲੇਟਰ ਤੇ ਹੈਗੇ ਨੇ, ਕੋਈ ਆਕਸੀਜਨ ਤੇ ਹੈਗੇ ਨੇ, ਪਰੰਤੂ ਉਹਨਾਂ ਨੂੰ ਕਿਤੋਂ ਵੀ ਆਕਸੀਜਨ ਨਹੀਂ ਮਿਲ ਰਹੀ। ਪਰ ਪ੍ਰਸ਼ਾਸਨ ਜ਼ੋਰ ਲੱਗਿਆ ਹੋਇਆ, ਸਾਡਾ ਵੀ ਅੱਜ ਜਿਹੜੀ ਟੀਮ ਬਣੀ ਹੈ ਪ੍ਰਸ਼ਾਸਨ ਦੇ ਨਾਲ, ਸਾਨੂੰ ਵੀ ਉਹਦੇ ਵਿੱਚ, ਮੈਨੂੰ ਵੀ ਜੋੜਿਆ ਗਿਆ ਮੇਰੀ ਟੀਮ ਨੂੰ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਹਰ ਇੱਕ ਬੰਦੇ ਤੱਕ ਚਾਹੇ ਥੋੜ੍ਹੀ ਹੈ ਚਾਹੇ ਬਹੁਤੀ ਆਕਸੀਜਨ ਪਹੁੰਚਾਈ ਜਾਵੇ ਜੀ। ਤੇ
ਬਿਲਕੁਲ ਜੀ ਗੁਰਵਿੰਦਰ ਜੀ, ਤੇ ਮੈਂ ਜਿਵੇਂ ਤੁਸੀਂ ਆਕਸੀਜਨ ਦੀ ਗੱਲ ਕਰਤੀ ਹੈ ਤਾਂ ਕਾਲਾ ਬਾਜ਼ਾਰੀ ਤੋਂ ਨਾ ਕੱਲ ਵੀ ਮੈਂ ਗੱਲ ਕੀਤੀ ਸੀ ਕਿ ਇੱਕ ਡਾਕਟਰ ਸਾਹਿਬ ਨੇ ਯਾਨੀ ਕਿ IAS ਆਫੀਸਰ ਸੁਮਿਤ ਮਿਸ਼ਰਾ ਜੀ, ਉਹਨਾਂ ਨੇ ਬੜੀ ਵਧੀਆ ਲਾਈਨ ਲਿਖੀ ਸੀ ਜੋ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਵਾਇਰਲ ਹੋਈ, ਕਿ ਕਹਿੰਦੇ ਉਹਨਾਂ ਨੇ ਲਿਖਿਆ ਕਿ ਬੜੀ ਅਜੀਬ ਕੌਮ ਹੈ ਸਿੱਖ ਕੌਮ, ਜਿਹੜੀ ਕਿਸੇ ਵੀ ਤਰ੍ਹਾਂ ਦੀ ਕਿਸੇ ਅੱਜ ਦੁਨੀਆ ਦੇ ਵਿੱਚ ਹਰ ਪਾਸੇ ਕਿਤੇ ਨਾ ਕਿਤੇ ਕਾਲਾ ਬਾਜ਼ਾਰੀ ਚੱਲਦੀ ਹੈ, ਪਰ ਉਸ ਹਰ ਇੱਕ ਮੁਸੀਬਤ ਦੇ ਸਮੇਂ ਜਿਹੜੀ ਸਿੱਖ ਕੌਮ ਆ ਉਹ ਕਿਤੇ ਨਾ ਕਿਤੇ ਹਰ ਇੱਕ ਚੀਜ਼ ਦਾ ਲੰਗਰ ਲਗਾ ਦਿੰਦੀ ਹੈ। ਜਿਵੇਂ ਅੱਜ ਜੇਕਰ ਆਕਸੀਜਨ ਦੀ ਜ਼ਰੂਰਤ ਪਈ ਹੈ ਤਾਂ ਉਹ ਆਕਸੀਜਨ ਦਾ ਯਾਨੀ ਕਿ ਚਾਹ ਤੋਂ ਲੈ ਕੇ ਆਕਸੀਜਨ ਦੇ ਸਿਲੰਡਰਾਂ ਤੱਕ ਉਹਨਾਂ ਨੇ ਲੰਗਰ ਲਗਾ ਦਿੱਤੇ ਜੀ। ਇਹ ਤਾਂ ਗੁਰਜੀਤ ਜੀ ਆਪਣੇ ਪੰਜਾਬੀਆਂ ਦੀ ਖਾਸੀਅਤ ਹੈ, ਚਾਹੇ ਉਹ ਸਿੱਖ ਕਹਿ ਲਈਏ ਚਾਹੇ ਪੰਜਾਬੀ ਕਹਿ ਲਈਏ, ਠੀਕ ਹੈ, ਇਹ ਪੰਜਾਬੀਆਂ ਦੀ ਖਾਸੀਅਤ ਹੈ ਵੀ ਅਸੀਂ ਆਪਦਾ ਜਦੋਂ ਕੋਈ ਕਿਸੇ ਨੂੰ ਲੋੜ ਪੈਂਦੀ ਹੈ ਅਸੀਂ ਆਪਦਾ ਘਰ ਨਹੀਂ ਦੇਖਦੇ, ਅਸੀਂ ਆਪਦੇ ਪਰਿਵਾਰ ਨਹੀਂ ਦੇਖਦੇ, ਚਾਹੇ ਉਹ ਦੇਸ਼ ਲਈ ਲੋੜ ਪੈ ਜੇ ਤਾਂ ਵੀ ਸਾਡੀ ਜਾਨ ਹਾਜ਼ਰ ਹੈ, ਚਾਹੇ ਸਾਨੂੰ ਸਮਾਜ ਲਈ ਲੋੜ ਪੈ ਜੇ ਤਾਂ ਵੀ ਸਾਡਾ ਤਨ ਮਨ ਹਾਜ਼ਰ ਹੈ। ਤੇ ਉਹ ਤਾਂ ਸਾਡੀ ਪੰਜਾਬੀਆਂ ਦੀ ਖਾਸੀਅਤ ਹੈ ਕਿ ਜੇ ਸਾਡੇ ਗੁਰੂਆਂ ਨੇ ਆਪਦਾ ਸਮਾਜ ਲਈ ਆਪਣੇ ਦੇਸ਼ ਲਈ ਆਪਦਾ ਪਰਿਵਾਰ ਵਾਰਤਾ, ਤੇ ਇਸ ਟਾਈਮ ਤਾਂ ਪਰਿਵਾਰ ਵਾਰਨ ਦੀ ਤਾਂ ਕੋਈ ਗੱਲ ਨਹੀਂ, ਇਸ ਟਾਈਮ ਤਾਂ ਸਿਰਫ ਸੇਵਾ ਦੀ ਲੋੜ ਹੈ। ਤਾਂ ਸਾਡਾ ਹਰ ਪੰਜਾਬੀ, ਹਰ ਸਿੱਖ ਭਰਾ, ਪੰਜਾਬੀ ਭਰਾ, ਕੋਈ ਵੀ ਕਿਸੇ ਵੀ ਕਾਸਟ ਨਾਲ ਕਿਸੇ ਧਰਮ ਨਾਲ ਸੰਬੰਧ ਰੱਖਦਾ, ਤਾਂ ਸਾਡੀ ਧਰਤੀ ਨੇ ਸਾਨੂੰ ਦਿੱਤਾ ਹੀ ਇਹ ਕੁਛ ਹੈ ਸਾਡੇ ਪੰਜਾਬ ਨੇ, ਕਿ ਆਪਦਾ ਆਪ ਗਵਾ ਦਿਓ ਪਰ ਆਪਣੇ ਨਾਲ ਦੇ ਨੂੰ ਦੁੱਖ ਨਾ ਹੋਣ ਦਿਓ। ਤਾਂ ਸੋ ਇਸ ਟਾਈਮ ਆਕਸੀਜਨਾਂ ਦੇ ਲੰਗਰ ਲੱਗੇ ਹੋਏ ਨੇ, ਦਵਾਈਆਂ ਦੇ ਲੰਗਰ ਲੱਗੇ ਹੋਏ ਨੇ, ਤੇ ਚਾਹੇ ਉਹ ਆਪਦਾ ਪਲਾਜ਼ਮਾ ਡੋਨੇਟ ਕਰਨਾ ਹੈ, ਬਲੱਡ ਡੋਨੇਟ ਕਰਨਾ ਹੈ, ਕਿਸੇ ਵੀ ਤਰੀਕੇ ਦੇ ਨਾਲ ਕਿਸੇ ਦੀ ਜਾਨ ਬਚਾਉਣੀ ਹੈ, ਤਾਂ ਅਸੀਂ ਆਪਦੀ ਪਰਵਾਹ ਨਹੀਂ ਕਰਦੇ, ਅਸੀਂ ਨਿਕਲ ਕੇ ਨਾਲ ਦੀ ਨਾਲ ਉਸ ਫੀਲਡ 'ਚ ਆ ਜਾਂਦੇ ਹਾਂ ਜਿੱਥੇ ਸਾਡੀ ਜ਼ਰੂਰਤ ਮਹਿਸੂਸ ਹੁੰਦੀ ਹੈ, ਚਾਹੇ ਉਹ ਦਿੱਲੀ ਦੇ ਵਿੱਚ ਹੈ, ਚਾਹੇ ਉਹ ਪੰਜਾਬ ਦੇ ਵਿੱਚ ਹੈ, ਚਾਹੇ ਹਿਮਾਚਲ 'ਚ ਹੈ, ਚਾਹੇ ਹਰਿਆਣੇ 'ਚ ਹੈ, ਇਹ ਜਜ਼ਬਾ ਤਾਂ ਆਪਣੇ ਲੋਕਾਂ 'ਚ ਹੈ ਤੇ ਰਹੇਗਾ। ਤੇ ਬਿਲਕੁਲ ਜੀ, ਜਜ਼ਬੇ ਦੀ ਗੱਲ ਹੋਈ ਹੈ, ਕਹਿੰਦੇ ਨੇ ਪਿਛਲੇ ਸਾਲ ਜਦੋਂ ਦਾ ਕੋਵਿਡ ਸ਼ੁਰੂ ਹੋਇਆ ਉਸ ਕੋਵਿਡ ਦੇ ਵਿੱਚ ਸਭ ਤੋਂ ਵੱਧ ਜੇਕਰ ਸੇਵਾ ਕੀਤੀ ਹੈ ਉਹ ਸਭ ਤੋਂ ਪਹਿਲਾਂ ਡਾਕਟਰ ਸਾਹਿਬਾਨ, ਫਿਰ ਮੁਲਾਜ਼ਮ, ਅਤੇ ਜਾਂ ਫਿਰ ਜਿਹੜੇ ਫੀਲਡ ਦੇ ਵਿੱਚ ਕੰਮ ਕਰਨ ਵਾਲੇ ਨੇ ਉਹਨਾਂ ਵੱਲੋਂ। ਅਤੇ ਜਿਵੇਂ ਤੁਸੀਂ ਹਰ ਪਾਸੇ ਸਮਾਜ ਸੇਵੀ ਕਰਦੇ ਹੋ ਅਤੇ ਤੁਸੀਂ ਵੀ ਇੱਕ ਸੇਵਾ ਦਾ ਬਲ ਰੱਖਦੇ ਹੋ, ਤੁਸੀਂ ਹਰ ਪਾਸੇ ਹਰ ਇੱਕ ਵਰਗ ਦੇ ਲੋਕਾਂ ਨੂੰ ਮਿਲਦੇ ਹੋ, ਇਸ ਕੋਵਿਡ ਦੇ ਦੌਰਾਨ ਵੀ ਤੁਸੀਂ ਵੱਖ ਵੱਖ ਲੋਕਾਂ ਨੂੰ ਵਿਚਰਦੇ ਹੋਵੋਗੇ, ਅਤੇ ਤੁਹਾਨੂੰ ਉਸ ਵਿਚਰਨ ਦੇ ਸਮੇਂ ਜਿਵੇਂ ਕੋਈ ਡਿਪਾਰਟਮੈਂਟ ਹੈ, ਸਰਕਾਰੀ ਡਿਪਾਰਟਮੈਂਟ, ਚਾਹੇ ਪੁਲਿਸ ਡਿਪਾਰਟਮੈਂਟ, ਚਾਹੇ ਡਾਕਟਰ, ਉਹਨਾਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ? ਗੁਰਜੀਤ ਜੀ, ਸਾਨੂੰ ਸਹਿਯੋਗ ਤਾਂ ਹਰ ਪਾਸੇ ਬਹੁਤ ਵਧੀਆ ਮਿਲਦਾ, ਕਿਉਂਕਿ ਇੱਕ ਛਵੀ ਬਣੀ ਹੁੰਦੀ ਹੈ ਕਿਸੇ ਚੀਜ਼ ਦੀ, ਜਦੋਂ ਚਾਹੇ ਉਹ ਜੇ ਇੱਕ ਰੈੱਡ ਕਰਾਸ ਵਰਕਰ ਹੈ ਤਾਂ ਉਹਦਾ ਜਦੋਂ ਦੇਖਿਆ ਜਾਂਦਾ ਵੀ ਰੈੱਡ ਕਰਾਸ ਵਰਕਰ ਹੈ ਤਾਂ ਉਹਨੂੰ ਰਾਹ ਮਿਲਦਾ ਹੈ ਸੇਵਾ ਕਰਨ ਲਈ, ਉਹਨੂੰ ਅੱਗੇ ਵਧਣ ਲਈ ਰਾਹ ਮਿਲਦਾ। ਸੇਵਾ ਹੈ ਕਿ ਜੇ ਅਸੀਂ ਸੇਵਾ ਕਰਦੇ ਹਾਂ ਤਾਂ ਇੱਕ ਪਹਿਚਾਣ ਹੁੰਦੀ ਹੈ ਕਿ NGO ਵਰਕਰ ਹੈ, ਇੱਕ ਸਮਾਜ ਸੇਵੀ ਹੈ, ਤਾਂ ਸਾਨੂੰ ਚਾਹੇ ਉਹ ਅਸੀਂ ਪਿਛਲੇ ਸਾਲ ਲੰਗਰ ਵਰਤਾਉਣਾ ਸੀ, ਉਹਨਾਂ ਲੋਕਾਂ ਨੂੰ ਲੰਗਰ ਵਰਤਾਇਆ ਜਿਹੜੇ ਲੋਕ ਘਰਾਂ 'ਚ ਕੈਦ ਸੀਗੇ ਕਿਉਂਕਿ ਲੋਕਡਾਊਨ ਕਰਫਿਊ ਲੱਗ ਗਿਆ ਸੀ, ਤਾਂ ਉੱਥੇ ਵੀ ਸਾਨੂੰ ਪ੍ਰਸ਼ਾਸਨ ਨੇ ਰਾਹ ਦਿੱਤੇ ਸੇਵਾ ਕਰਨ ਲਈ, ਪੁਲਿਸ ਪ੍ਰਸ਼ਾਸਨ ਨੇ ਸਾਨੂੰ ਰਾਹ ਦਿੱਤੇ ਸਾਡੀ ਸੇਵਾ ਕਰਨ ਲਈ, ਤੇ ਡਾਕਟਰ ਸਾਹਿਬਾਨ ਨੇ ਸਾਨੂੰ ਸਹਿਯੋਗ ਦਿੱਤਾ, ਜਿੰਨੀ ਵੀ ਅਸੀਂ ਕਿਸੇ ਨੂੰ ਲੈ ਕੇ ਜਾਂਦੇ ਸੀ ਕਿਸੇ ਤੱਕ ਪਹੁੰਚਦੇ ਸੀ, ਸੇਮ ਉਹੀ ਪੁਜੀਸ਼ਨ ਹੁਣ ਫਿਰ ਸ਼ੁਰੂ ਹੋ ਚੁੱਕੀ ਹੈ ਪਿਛਲੇ 10-15 ਦਿਨਾਂ ਤੋਂ, ਕਿ ਜੇ ਅਸੀਂ ਹੋਸਪਿਟਲ ਜਾਣਾ ਤਾਂ ਹੋਸਪਿਟਲ 'ਚ ਸਾਡੀ ਗੱਲ ਸੁਣਦੇ ਆ ਕਿ ਤੁਹਾਡੇ ਕੋਲ ਬੈੱਡ ਖਾਲੀ ਹੈ, ਆਹ ਬੰਦਾ ਬੜਾ ਕ੍ਰਿਟੀਕਲ ਕੰਡੀਸ਼ਨ 'ਚ ਹੈ, ਇਹ ਅਬੋਹਰ ਤੋਂ ਚੱਲ ਕੇ ਹੈ, ਗੰਗਾ ਨਗਰ ਤੋਂ ਚੱਲ ਕੇ ਹੈ, ਜਾਂ ਦਿੱਲੀ ਤੋਂ ਵੀ ਪੇਸ਼ੈਂਟ ਬਠਿੰਡੇ ਆ ਰਹੇ ਨੇ, ਤਾਂ ਜਦੋਂ ਅਸੀਂ ਡਾਕਟਰ ਸਾਹਿਬ ਨਾਲ ਜਾਂ ਹਸਪਤਾਲਾਂ ਨਾਲ ਗੱਲ ਕਰਦੇ ਹਾਂ ਤਾਂ ਪਹਿਲ ਦੇ ਆਧਾਰ 'ਤੇ ਚਾਹੇ ਸਾਨੂੰ ਬੈੱਡ ਮੁਹੱਈਆ ਕਰਨ, ਚਾਹੇ ਸਾਨੂੰ ਫਸਟ ਏਡ ਮੁਹੱਈਆ ਕਰਾਉਣ, ਚਾਹੇ ਉਹ ਕੋਵਿਡ ਦੀਆਂ ਕਿੱਟਾਂ ਜਿਹੜੀਆਂ ਮੈਡੀਸਨ ਕਿੱਟ ਨੇ ਉਹ ਮੁਹੱਈਆ ਕਰਾਉਣ, ਅਤੇ ਉਸੇ ਤਰੀਕੇ ਨਾਲ ਅਸੀਂ ਪ੍ਰਸ਼ਾਸਨ ਨਾਲ ਜਾ ਕੇ ਗੱਲ ਕਰ ਲਈਏ ਕਿ ਜੀ ਫਲਾਣੇ ਥਾਂ 'ਤੇ ਆਕਸੀਜਨ ਦੀ ਲੋੜ ਹੈ, ਫਲਾਣੇ ਥਾਂ 'ਤੇ ਬੈੱਡ ਦੀ ਜ਼ਰੂਰਤ ਹੈ, ਫਲਾਣੇ ਥਾਂ 'ਤੇ ਕੋਈ ਮੈਡੀਕਲ ਅਦਰ ਫੈਸਿਲਿਟੀਜ਼ ਦੀ ਲੋੜ ਹੈ, ਤਾਂ ਪ੍ਰਸ਼ਾਸਨ ਵੀ ਮੂਹਰੇ ਹੋ ਕੇ ਉਸ ਚੀਜ਼ ਲਈ ਸਹਿਯੋਗ ਦੇ ਰਿਹਾ, ਅਤੇ ਉਹਦੇ ਨਾਲ ਨਾਲ ਚਾਹੇ ਉਹ ਮੰਤਰੀ ਸਾਹਿਬਾਨ ਨੇ, ਚਾਹੇ ਉਹ ਲੋਕ ਨੇ, ਚਾਹੇ ਆਮ ਇੱਕ ਰੇਹੜੀ ਫੜੀ ਵਾਲਾ, ਉਹ ਵੀ ਇਸ ਚੀਜ਼ ਨੂੰ ਜਿਹੜਾ ਰਿਲਾਈਜ਼ ਕਰਦਾ ਕਿ ਸੇਵਾ ਵਾਲੇ ਲੋਕ ਨੇ, ਇਹ ਕਿਸੇ ਲਈ ਭੱਜੇ ਫਿਰਦੇ ਨੇ, ਇਹ ਆਪਦੇ ਪਰਿਵਾਰ ਲਈ ਨਹੀਂ ਜਾਂ ਆਪਦੇ ਨਿੱਜੀ ਸਵਾਰਥ ਲਈ ਨਹੀਂ, ਤਾਂ ਸਹਿਯੋਗ ਹਰ ਪਾਸੇ ਵੀ ਬਹੁਤ ਵਧੀਆ ਮਿਲਦਾ ਜੀ। ਤੇ ਬਿਲਕੁਲ ਜੀ, ਕਹਿੰਦੇ ਸਹਿਯੋਗ ਦੀ ਗੱਲ ਸੀਗੀ, ਤੇ ਤੁਸੀਂ ਵੀ ਮੈਨੂੰ ਲੱਗਦਾ ਪਿੱਛੇ ਜੀ ਇੱਕ ਕਾਰ ਵੇਚ ਦਿੱਤੀ ਲੋਕਾਂ ਦੇ ਸਹਿਯੋਗ ਕਰਨ ਵਾਸਤੇ ਜੀ, ਤੇ ਉਸ ਬਾਰੇ ਵੀ ਦੱਸੋ ਵੀ ਉਹ ਬੜੀ ਤੁਹਾਡੀ ਉਹ ਗੱਲ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਸੀ ਵੀ ਇੱਕ ਸਮਾਜ ਸੇਵੀ ਵੱਲੋਂ ਆਪਣੀ ਕਾਰ ਵੇਚੀ ਗਈ, ਉਸ ਦਾ ਕੀ ਚੱਕਰ ਸੀਗਾ ਜੀ? ਉਹ ਇਸ ਤਰੀਕੇ ਨਾਲ ਸੀ ਜੀ ਕਿ ਜਦੋਂ ਫੋਨ ਆਉਂਦਾ ਸੀ ਕਿਸੇ ਦਾ
ਉਹ ਅੱਗੇ ਰੋ ਰਿਹਾ ਹੁੰਦਾ ਸੀ, ਉਹ ਦੁੱਖ ਆ ਉਹਦਾ ਦੱਸ ਰਿਹਾ ਸੀ ਕਿ ਬਾਈ ਜੀ ਮੇਰੇ, ਕਿਉਂਕਿ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਬੜਾ ਇਲਾਜ ਮਹਿੰਗਾ ਹੈ। ਮੈਂ ਕਿਹਾ ਇਹ ਲਾ ਲਓ ਤੁਸੀਂ ਇੱਕ ਦਿਨ ਦਾ 20,000 ਰੁਪਏ ਤੱਕ ਵੀ ਹਸਪਤਾਲ ਲੈ ਰਹੇ ਨੇ, ਕਿਉਂਕਿ ਕੋਰੋਨਾ ਦਾ ਸੰਕਟ ਹੀ ਹੈ ਜਾਂ ਹਰ ਇੱਕ ਨੂੰ ਲੱਗਦਾ ਮੈਂ ਆਪਦੇ ਪਰਿਵਾਰ ਦੀ ਜਾਨ ਬਚਾ ਲਾ, ਮੇਰੇ ਪਰਿਵਾਰ ਦਾ ਜੋ ਵੀ ਮੇਰਾ ਅਜ਼ੀਜ਼ ਹੈ ਉਹ ਕਿਤੇ ਇਸ ਬਿਮਾਰੀ ਦੀ ਭੇਟ ਨਾ ਚੜ ਜੇ। ਤਾਂ ਉਹ ਇੱਕ ਕਿਸੇ ਭਾਈ ਸਾਹਿਬ ਦਾ ਫੋਨ ਆਇਆ, ਸਰਦਾਰ ਸਾਹਿਬ ਸੀਗੇ ਉਹ ਕੋਈ, ਤੇ ਉਹ ਕਹਿੰਦੇ ਜੀ ਮੈਂ ਫਲਾਨੇ ਹਸਪਤਾਲ ਜਾਵਾਂ। ਹੈ ਵੀਰੇ ਤੂੰ ਦਾਖਲ ਕਰਾ, ਤੂੰ ਟੈਨਸ਼ਨ ਕਿਉਂ ਲੈ ਰਿਹਾ? ਕਹਿੰਦਾ ਜੀ ਮੇਰੇ ਕੋਲ ਪੈਸੇ ਨੀ। ਮੈਂ ਕਿਹਾ ਵੀਰੇ ਤੇਰੇ ਪੈਸੇ ਮੈਂ ਭਰ ਦੂੰ। ਕਹਿੰਦਾ ਜੀ ਹਸਪਤਾਲ ਵਾਲੇ ਮੰਗਣਗੇ। ਮੈਂ ਕਿਹਾ ਜੀ ਵੀਰੇ ਤੂੰ ਟੈਨਸ਼ਨ ਨਾ ਲੈ, ਕਿਉਂਕਿ ਰਾਤ ਦਾ ਟਾਈਮ ਸੀ ਉਹ। ਮੈਂ ਕਿਹਾ ਤੂੰ ਟੈਨਸ਼ਨ ਨਾ ਲੈ, ਤੂੰ ਉਸ ਹਸਪਤਾਲ 'ਚ ਜਾ ਕੇ ਮੇਰੇ ਉਸ ਹਸਪਤਾਲ ਦੇ ਮਾਲਕ ਨਾਲ ਗੱਲ ਕਰਾ ਦੇ, ਤੇ ਉਹਨਾਂ ਨੂੰ ਕਹਿ ਦੇ ਵੀ ਮੇਰੇ ਨਾਲ ਇੱਕ ਵਾਰੀ ਗੱਲ ਕਰ ਲੈਣ, ਤੇ ਜੇ ਉਹਨਾਂ ਨੂੰ ਪੈਸੇ ਦੀ ਲੋੜ ਹੈ ਮੈਂ ਭਰੂੰਗਾ। ਕਹਿੰਦਾ ਜੀ ਮੈਂ ਇਹਦਾ ਹਸਪਤਾਲ ਦਾ ਖਰਚਾ ਬਹੁਤ ਜ਼ਿਆਦਾ ਵੱਡਾ ਹਸਪਤਾਲ ਸੀ ਕਾਫੀ ਉਹ ਬਠਿੰਡੇ 'ਚ। ਮੈਂ ਕਿਹਾ ਯਾਰ ਤੇਰਾ ਕੁਛ ਵੀ ਲੱਗੇ ਤੈਨੂੰ ਆਪਦਾ ਪਰਿਵਾਰ ਬਚਾਉਣਾ। ਕਹਿੰਦਾ ਜੀ ਮੇਰੇ ਮਾਤਾ ਜੀ ਮੈਨੂੰ ਮੇਰੇ ਬਚਨੇ ਚਾਹੀਦੇ ਆ। ਮੈਂ ਕਿਹਾ ਤੂੰ ਜਾ ਕੇ ਡਾਕਟਰ ਨਾਲ ਗੱਲ ਕਰਾਂ, ਜੋ ਪੈਸਾ ਆਊ ਮੈਂ ਭਰੂ, ਜੇ ਮੇਰੇ ਕੋਲੇ ਨਾ ਹੋਇਆ, ਆਹ ਮੇਰੇ ਕੋਲ ਇੱਕੋ ਇੱਕ ਕਾਰ ਹੈ ਜਿਹੜੀ ਮੈਂ ਆਪਦੀ ਮਿਹਨਤ ਨਾਲ ਬਣਾਈ ਹੈ ਆਪਦੇ ਪਰਿਵਾਰ ਲਈ, ਮੇਰੀ ਨਿੱਜੀ ਗੱਡੀ ਆ ਉਹ, ਕਿਸੇ ਪਾਸੋਂ ਮੈਂ ਕੁਛ ਨਹੀਂ ਲਿਆ। ਮੈਂ ਕਿਹਾ ਮੈਂ ਉਹ ਕਾਰ ਸੇਲ ਕੀਤੀ, ਉਹ ਕਾਰ ਦਾ ਜੋ ਪੈਸਾ ਆਊ ਤੇਰੇ ਪਰਿਵਾਰ ਦੇ ਤੇਰੇ ਮਾਤਾ ਜੀ ਦਾ ਬਿੱਲ ਭਰਨ ਤੇ ਮੈਂ ਦੇਊਂਗਾ। ਦੱਸੋ ਉਹ ਮੈਂ ਉਸ ਟਾਈਮ ਉਹਨਾਂ ਨਾਲ ਇਹ ਗੱਲ ਕੀਤੀ ਤਾਂ ਉਹ ਜ਼ਿਆਦਾ ਵਾਇਰਲ ਹੋ ਗਈ ਸੀ ਕਿ ਇੱਕ ਸੇਵੀ ਸਮਾਜ ਸੇਵੀ ਨੇ ਆਪਦੀ ਇੱਕ ਬੰਦੇ ਦੀ ਮਾਂ ਨੂੰ ਬਚਾਉਣ ਲਈ ਆਪਦੀ ਕਾਰ ਦਾ ਤੇ ਲਾ ਤੀ। ਦੱਸੋ ਉਹਦਾ ਬਿੱਲ ਵੀ ਭਰਿਆ ਗਿਆ ਸੀ, ਉਹਦੀ ਮਾਤਾ ਵੀ ਠੀਕ ਹੋ ਗਈ ਸੀ, ਤੇ ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਹੈਗਾ ਉਹ ਜੋ ਇੱਕ ਉਪਰਾਲਾ ਕੀਤਾ ਸੀ ਉਹ ਬਹੁਤ ਵਧੀਆ ਨੇਪਰੇ ਚੜ ਗਿਆ ਸੀ ਜੀ। ਤੇ ਬਿਲਕੁਲ ਜੀ, ਇਹ ਵੀ ਬਹੁਤ ਸ਼ਲਾਘਾਯੋਗ ਹੈ, ਕਿਉਂਕਿ ਕਿਤੇ ਨਾ ਕਿਤੇ ਕਿਸੇ ਵਾਸਤੇ ਆਪਣੇ ਪਰਿਵਾਰ ਦੀ ਕੋਈ ਚੀਜ਼ ਨੂੰ ਕਿਤੇ ਰੱਖਣਾ ਜਾਂ ਕਿਸੇ ਦੀ ਤੌਰ ਦੇ ਉੱਤੇ ਹੈਲਪ ਕਰਨਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਔਖਾ ਕੰਮ ਹੈ। ਕਿਤੇ ਨਾ ਕਿਤੇ ਬਹੁਤ ਘੱਟ ਲੋਕਾਂ ਦੇ ਵਿੱਚ ਇਹ ਜਜ਼ਬਾ ਹੁੰਦਾ। ਅਤੇ ਗੁਰਵਿੰਦਰ ਭਾਅ ਜੀ, ਜਿਵੇਂ ਤੁਸੀਂ ਕੋਵਿਡ ਦੇ ਦੌਰਾਨ ਹਰ ਇੱਕ ਵਰਗ ਦੇ ਇਨਸਾਨ ਨੂੰ ਮਿਲਦੇ ਹੋ, ਉਹ ਭਾਵੇਂ ਕੋਵਿਡ ਪੋਜ਼ਿਟਿਵ ਹੈ ਜਾਂ ਕੋਵਿਡ ਨੈਗੇਟਿਵ ਹੈ, ਜਿਹੜੇ ਤਾਂ ਕੋਵਿਡ ਪੋਜ਼ਿਟਿਵ ਹੋ ਚੁੱਕੇ ਨੇ, ਉਹਨਾਂ ਦਾ ਜਦੋਂ ਕੋਵਿਡ ਪੋਜ਼ਿਟਿਵ ਹੋ ਜਾਂਦੇ ਨੇ ਫਿਰ ਉਹਨਾਂ ਨੂੰ ਕਿਸ ਤਰ੍ਹਾਂ ਦਾ ਆਪਣੇ ਵਾਸਤੇ ਧਿਆਨ ਰੱਖਣਾ ਚਾਹੀਦਾ? ਅਤੇ ਜਿਹੜੇ ਕਈ ਕੋਵਿਡ ਪੋਜ਼ਿਟਿਵ ਨਹੀਂ ਹੈਗੇ, ਉਹ ਮੈਨੂੰ ਲੱਗਦਾ ਵੀ ਕੋਵਿਡ ਪੋਜ਼ਿਟਿਵ ਵਾਲਿਆਂ ਨਾਲੋਂ ਵੀ ਵੱਧ ਡਰੀ ਬੈਠੇ ਨੇ ਜੀ। ਗੁਰਜੀਤ ਵੀਰ ਜੀ, ਉਹਦੇ 'ਚ ਇਹ ਆ ਕਿ ਇਹ ਨਾ ਇੱਕ ਕੁਛ ਤਾਂ ਅਫਵਾਹਾਂ ਬਹੁਤ ਜ਼ਿਆਦਾ ਬਣਾ ਦਿੱਤੀਆਂ ਲੋਕਾਂ ਨੇ। ਹਾਂਜੀ, ਕਿਉਂਕਿ ਆਪਣੇ ਆਪਣੇ ਜਿਹੜੇ ਲੋਕ ਹੈ ਨਾ ਜੀ, ਇਹ ਇਹਨਾਂ ਦੀ ਫਿਤਰਤ ਹੈ ਕਿ ਇਹ ਆਪਦੇ ਦਿਮਾਗ ਨਾਲ ਘੱਟ ਸੋਚਦੇ ਆ, ਇਹ ਦੂਜੇ ਦੀ ਦੱਸੀ ਗੱਲ ਨੂੰ ਜ਼ਿਆਦਾ ਕੈਚ ਕਰਦੇ ਆ ਤੇ ਉਹਨੂੰ ਥੋੜ੍ਹਾ ਜਿਹਾ ਹੋਰ ਮੋਡੀਫਾਈ ਕਰਕੇ ਦੂਜਿਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ। ਵੀ ਹਰ ਬੰਦਾ ਆਪਣੇ ਆਪ 'ਚ ਇੱਕ ਨਿਊਜ਼ ਕ੍ਰੀਏਟ ਕਰਦਾ। ਦੱਸੋ ਕਈ ਗੱਲਾਂ ਜਿਹੜੀਆਂ ਗਲਤ ਅਫਵਾਹਾਂ ਫੈਲ ਜਾਂਦੀਆਂ ਤੇ ਉਹਦੇ ਕਰਕੇ ਲੋਕ ਡਰੇ ਵੇ ਨੇ, ਬੜੇ ਜ਼ਿਆਦਾ ਪੈਨਿਕ, ਬਹੁਤ ਜਲਦੀ ਪੈਨਿਕ ਹੋ ਜਾਂਦੇ ਨੇ। ਮਾੜਾ ਜਿਹਾ ਕਿਸੇ ਨੂੰ ਕੋਈ ਕਹਿ ਦੇ ਵੀ ਤੂੰ ਪੋਜ਼ਿਟਿਵ ਹੋ ਚੁੱਕਿਆ ਕਰੋਨਾ, ਤਾਂ ਉਹ ਆਪਦਾ ਮੋਰਾਲ ਜਿਹੜਾ ਹੈਗਾ ਬਿਲਕੁਲ ਹੀ ਡਾਊਨ ਕਰ ਲੈਂਦਾ, ਆਪਦੀ ਜਿਹੜੀ ਇਮਿਊਨਿਟੀ ਹੈ ਉਹ ਉਹਦੇ ਤੇ ਕੰਟਰੋਲ ਨਹੀਂ ਰੱਖ ਪਾਉਂਦਾ। ਤਾਂ ਅਸੀਂ ਉਹਨੂੰ ਸਭ ਤੋਂ ਪਹਿਲਾਂ ਤਾਂ ਇਹ ਗਾਈਡ ਕਰਦੇ ਹਾਂ ਵੀ ਦੇਖੋ ਕੋਵਿਡ ਪੋਜ਼ਿਟਿਵ ਹੋਣਾ ਮਤਲਬ ਕੋਈ ਬਿਮਾਰੀ ਨਹੀਂ ਆ, ਬਿਮਾਰੀ ਇਨ ਦਾ ਸੈਂਸ ਕਿ ਕੋਈ ਸਾਈਨ ਨਹੀਂ ਹੈ ਕਿ ਤੁਸੀਂ ਖਤਮ ਹੋ, ਤੁਸੀਂ ਇਹਦੇ ਨਾਲ ਖਤਮ ਹੋ ਜਾਓਗੇ, ਮਰ ਜਾਓਗੇ। ਕੋਵਿਡ ਪੋਜ਼ਿਟਿਵ ਹੋਣਾ ਇੱਕ ਵਾਇਰਸ ਹੈ, ਉਹ ਵਾਇਰਸ ਤੁਹਾਡੇ ਅੰਦਰ ਚਲਿਆ ਗਿਆ, ਲੇਕਿਨ ਜੇਕਰ ਤੁਹਾਡੀ ਇਮਿਊਨਿਟੀ ਸਟਰੋਂਗ ਹੈ, ਤੁਹਾਡੇ ਸਰੀਰ ਦੇ ਅੰਦਰ ਬਿਮਾਰੀ ਤੋਂ ਲੜਨ ਦੀ ਸਮਰੱਥਾ ਹੈਗੀ ਆ, ਤਾਂ ਕੋਵਿਡ ਪੋਜ਼ਿਟਿਵ ਕੁਛ ਵੀ ਨੁਕਸਾਨ ਨਹੀਂ ਕਰਦਾ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਦੀ ਇਮਿਊਨਿਟੀ ਸਟਰੋਂਗ ਰੱਖੋ, ਆਪਦੀ ਵਿਲ ਪਾਵਰ ਜਿਹੜੀ ਤੁਹਾਡੀ ਇੱਕ ਅੰਦਰੂਨੀ ਸ਼ਕਤੀ ਹੈ, ਤੁਹਾਡੇ ਅੰਦਰ ਪਾਵਰ ਹੈ, ਉਹ ਡੈਡ ਨਾ ਹੋਣ ਦਿਓ, ਉਹਨੂੰ ਥੋੜ੍ਹਾ ਜਿਹਾ ਹੋਰ ਜ਼ਿਆਦਾ ਬੂਸਟ ਕਰੋ। ਉਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਆਪਦਾ ਖਾਣ ਪੀਣ ਵੱਲ ਧਿਆਨ ਦਿਓ ਕਿ ਠੰਡੀਆਂ ਚੀਜ਼ਾਂ ਨਾ ਖਾਓ, ਗਰਮ ਚੀਜ਼ਾਂ ਖਾਓ, ਜਿੰਨਾ ਜ਼ਿਆਦਾ ਪਾਣੀ ਪੀ ਸਕਦੇ ਹੋ ਉਹ ਪਾਣੀ ਪੀਓ, ਕੋਸ਼ਿਸ਼ ਕਰੋ ਕਿ ਜਿਹੜੀ ਉਹ ਜਿਹੜਾ ਸਰਵ ਲੋਹ ਦੇ ਬਰਤਨ ਨੇ ਉਹਨਾਂ ਦੇ ਵਿੱਚ ਜਿਹੜਾ ਪਾਣੀ ਰੱਖ ਕੇ ਉਹ ਪੀਓ, ਜਾਂ ਜਲਦੀ ਉਹ ਤੁਹਾਡਾ ਪਾਣੀ ਡਾਈਜੈਸਟ ਹੋ ਜਾਵੇ ਅਤੇ ਤੁਹਾਡੇ ਜਿਹੜੀਆਂ ਲੰਗਜ਼ ਨੇ ਉਹਨਾਂ ਨੂੰ ਇਫੈਕਟ ਨਾ ਹੋਣ ਦੇਵੇ। ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਵਧੀਆ ਸੰਤੁਲਿਤ ਭੋਜਨ ਖਾਓ, ਜਿਹਦੇ ਅੱਛੀ ਪ੍ਰੋਟੀਨ ਅੱਛੀ ਐਨਰਜੀ ਹੋਵੇ। ਉਸ ਤੋਂ ਬਾਅਦ ਜਿਹੜਾ ਹੈਗਾ ਕਿ ਏਸੀ ਵਿੱਚ ਘੱਟ ਸੌਂ, ਏਸੀ ਦੀ ਬਹੁਤ ਘੱਟ ਵਰਤੋਂ ਕਰੋ, ਠੰਡੀਆਂ ਚੀਜ਼ਾਂ ਦੀ ਜਾਂ ਡਰਿੰਕ ਵਗੈਰਾ ਦੀ ਇਹ ਚੀਜ਼ਾਂ ਦੀ ਸੇਵਨ ਨਾ ਕਰੋ। ਤੁਹਾਡੀ ਇਮਿਊਨਿਟੀ ਦੇ ਵਿੱਚ ਵਿਟਾਮਿਨ ਸੀ ਅਤੇ ਜ਼ਿੰਕ ਉਹ ਹੋਣਾ ਬਹੁਤ ਜ਼ਰੂਰੀ ਹੈ। ਅਤੇ ਥੋੜ੍ਹੀ ਜਿਹੀ ਇਹ ਹੈ ਵੀ ਤੁਸੀਂ ਸੈਰ ਮੋਰਨਿੰਗ ਅਤੇ ਈਵਨਿੰਗ ਟਾਈਮ, ਸਵੇਰੇ ਅਤੇ ਸ਼ਾਮ ਸੈਰ ਕਰੋ, ਇੱਕ ਦੋ ਯੋਗਾ ਆਸਣ ਇੱਦਾਂ ਦੇ ਕਰੋ ਜਿਹਦੇ 'ਚ ਤੁਹਾਡੀ ਜਿਹੜੀ ਏਅਰ ਸੈਚੂਰੇਸ਼ਨ ਹੈ ਉਹ ਵਧੇ ਜ਼ਿਆਦਾ। ਅਤੇ ਕੁਝ ਇੱਕ ਦੋ ਆਸਣ ਇੱਦਾਂ ਦੇ ਨੇ, ਕਿਉਂਕਿ ਆਪਣਾ ਬੋਡੀ ਆਪਦੇ ਆਪ 'ਚ ਇੱਕ ਵੈਂਟੀਲੇਟਰ ਹੈ ਬਹੁਤ ਅੱਛਾ,
ਤੁਹਾਨੂੰ ਮੈਡੀਕਲ ਵੈਂਟੀਲੇਟਰ ਦੀ ਲੋੜ ਨਹੀਂ ਪੈਣੀ ਹੋਸਪਿਟਲਾਈਜ਼ ਹੋਣ ਦੀ। ਆਪਣੇ ਅੰਦਰ ਵੀ ਇੱਕ ਬਹੁਤ ਵਧੀਆ ਵੈਂਟੀਲੇਟਰ, ਉਹਦੇ ਇੱਕ ਦੋ ਆਸਣ ਨੇ ਤੇ ਉਹ ਤੁਸੀਂ ਧਿਆਨ ਚ ਰੱਖੋ। ਤਾਂ ਬੰਦੇ ਦੀ ਫਸਟ ਸਟੇਜ ਤਾਂ ਇੱਦਾਂ ਹੀ ਕੰਟਰੋਲ ਚ ਹੋ ਜਾਂਦੀ ਹੈ, ਜੇਕਰ 14 ਦਿਨ ਤੁਸੀਂ ਕਿਸੇ ਨੂੰ ਨਹੀਂ ਮਿਲੋਗੇ ਤੇ ਆਪਦਾ ਜਿਹੜਾ ਪੋਜ਼ਿਟਿਵ ਐਨਰਜੀ ਲਓਗੇ ਤੇ ਉਹ ਫਸਟ ਸਟੇਜ ਤੁਹਾਡੀ ਕੰਟਰੋਲ ਹੋ ਜਾਊਗੀ। ਜੇ ਤੁਸੀਂ ਉਹਨੂੰ ਕੰਟਰੋਲ ਨਹੀਂ ਕਰਦੇ ਫਿਰ ਤੁਹਾਡੀ ਸੈਕਿੰਡ ਸਟੇਜ ਆਉਂਦੀ ਹੈ। ਸੈਕਿੰਡ ਲੈਵਲ ਤੇ ਆ ਕੇ ਤੁਹਾਨੂੰ ਆਕਸੀਜਨ ਦੀ ਲੋੜ ਪੈਣੀ ਆ, ਕਿਉਂਕਿ ਤੁਹਾਡੀ ਏਅਰ ਜਿਹੜੀ ਆਕਸੀਜਨ ਸੈਚੂਰੇਸ਼ਨ ਹੈ ਉਹ 80-85 ਜਾਂ 90 ਤੋਂ ਡਾਊਨ ਹੋ ਗਈ। ਫਿਰ ਤੁਹਾਨੂੰ ਆਕਸੀਜਨ ਦੀ ਲੋੜ ਪੈਣੀ ਹੈ ਆਰਟੀਫਿਸ਼ਲ, ਤੁਹਾਨੂੰ ਵੈਂਟੀਲੇਟਰ ਦੀ ਲੋੜ ਪੈਣੀ ਹੈ, ਤੁਹਾਨੂੰ ਹੋਸਪਿਟਲਾਈਜ਼ ਹੋਣ ਦੀ ਲੋੜ ਪੈਣੀ ਹੈ। ਤੇ ਜੇਕਰ ਥਰਡ ਸਟੇਜ ਆ ਗਈ ਉਹ ਵੀ ਤੁਹਾਡੀ ਕੰਟਰੋਲ ਨਾ ਹੋਈ, ਤੁਹਾਡੇ ਲੰਗਸ ਇੰਨੇ ਜ਼ਿਆਦਾ ਖਤਰਨਾਕ ਹੋ ਚੁੱਕੇ ਆ ਜਾਂ ਡਿਫੈਕਟਡ ਹੋ ਚੁੱਕੇ ਨੇ, ਫਿਰ ਤੁਹਾਨੂੰ ਸਿਟੀ ਸਕੈਨ ਕਰਾਉਣਾ ਪਊਗਾ, ਉਹਦੇ 'ਚ ਜਾ ਕੇ ਤੁਹਾਡੇ ਲੰਗਸ ਦੀ ਕੰਡੀਸ਼ਨ ਜਾਂਚੀ ਜਾਊਗੀ। ਜੇਕਰ ਤੁਹਾਡੀ ਥਰਡ ਸਟੇਜ ਆ ਗਈ ਫਿਰ ਤੁਹਾਨੂੰ ਥੋੜ੍ਹੀ ਜਿਹੀ ਹੋਰ ਜ਼ਿਆਦਾ ਉਹਦੇ 'ਚ ਵੈਕਸੀਨੇਸ਼ਨ ਦੀ ਲੋੜ ਪੈਣੀ ਹੈ, ਚਾਹੇ ਰੈਮਡੇਸੀਵਰ ਹੈ ਚਾਹੇ ਇੱਕ ਦੋ ਹੋਰ ਇੰਜੈਕਸ਼ਨ ਹੈ ਉਹਦੀ ਲੋੜ ਪੈਣੀ ਹੈ। ਲੇਕਿਨ ਫਸਟ ਸਟੇਜ 'ਤੇ ਤੁਸੀਂ ਕੰਟਰੋਲ ਹੋ ਸਕਦੇ ਹੋ, ਜੇਕਰ ਤੁਸੀਂ ਆਪਣੇ ਆਪ 'ਤੇ ਕੰਟਰੋਲ ਰੱਖਦੇ ਹੋ, ਅਫਵਾਹਾਂ 'ਤੇ ਧਿਆਨ ਨਹੀਂ ਦਿੰਦੇ। ਤੇ ਗੁਰਵਿੰਦਰ ਭਾਜੀ ਤੁਸੀਂ ਗੱਲ ਕੀਤੀ ਹੈ ਵੈਕਸੀਨੇਸ਼ਨ ਦੀ, ਸਰਕਾਰ ਨੇ ਆਰਡਰ ਜਾਰੀ ਕੀਤੇ ਸੀਗੇ ਵੀ 1 ਤਰੀਕ ਤੋਂ 18+ ਵਾਲਿਆਂ ਦੇ ਵੀ ਵੈਕਸੀਨੇਸ਼ਨ ਲੱਗੂਗੀ, ਤੇ ਉਹ ਕਿੰਨਾ ਕੁ ਤੁਹਾਨੂੰ ਅੱਜ ਜਾਇਜ਼ ਲੱਗ ਰਿਹਾ, ਕਿੰਨੇ ਕੁ ਲੋਕਾਂ ਦੇ ਵੈਕਸੀਨੇਸ਼ਨ ਲੱਗੀ ਆ? ਉਹ ਜੀ ਸਟਾਰਟਿੰਗ ਤਾਂ ਸੀਗੀ ਕਿ 45 ਵਾਲਿਆਂ ਦੇ, ਹਾਂਜੀ ਹੁਣ ਤੱਕ 45 ਦੇ ਲੱਗ ਰਹੀ ਸੀ, ਲੇਕਿਨ ਜਦੋਂ ਸਰਕਾਰ ਨੇ ਦੇਖਿਆ ਕਿ ਹੁਣ ਇਹ ਜਿਹੜਾ ਨਵਾਂ ਸਕੀਮ ਚੱਲਿਆ ਕੋਵਿਡ ਦਾ, ਇਹ ਯੰਗ ਨੂੰ ਜ਼ਿਆਦਾ, ਜਿਹੜੇ ਜਵਾਨ ਜਨਰੇਸ਼ਨ ਹੈ ਉਹਨੂੰ ਜ਼ਿਆਦਾ ਇਫੈਕਟ ਕਰ ਰਿਹਾ, ਉਹਦੇ 'ਤੇ ਜ਼ਿਆਦਾ ਮਾਰ ਕਰ ਰਿਹਾ। ਤਾਂ ਕੇਂਦਰ ਸਰਕਾਰ ਨੇ ਜਾਂ ਪੰਜਾਬ ਸਰਕਾਰ ਨੇ ਜਿਹੜੇ 18+ ਵਾਲੇ ਨੇ ਉਹਨਾਂ ਲਈ ਵੀ ਮਨਜ਼ੂਰੀ ਦੇ ਦਿੱਤੀ ਸੀ, ਪਰੰਤੂ ਉਹਨਾਂ ਨੂੰ ਮਨਜ਼ੂਰੀ ਤੋਂ ਬਾਅਦ ਪੰਜਾਬ ਸਰਕਾਰ ਕੋਲ ਜਿਹੜੀ ਡੋਜ਼ ਭੇਜੀ ਗਈ ਸੀ ਉਹ ਫਿਲਹਾਲ ਖਤਮ ਹੋ ਚੁੱਕੀ ਹੈ। ਉਹ ਕੁਛ ਕੁ ਜਿਹੜੀ ਡੋਜ਼ ਰਹਿ ਚੁੱਕੀ ਹੈ, ਕੁਛ ਕੁ ਦਿਨਾਂ ਦੀ ਹੀ ਬਾਕੀ ਹੈ, ਤੇ ਉਹਦੀ ਡੋਜ਼ ਨਵੀਂ ਮੰਗਾਈ ਗਈ ਹੈ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਅਗਲੇ ਇਸ ਆਉਣ ਵਾਲੇ ਹਫ਼ਤੇ ਦੇ ਵਿੱਚ ਉਹ ਨਵੀਂ ਡੋਜ਼ ਹੈ ਜਿਹੜੀ ਖੇਪ ਉਹਦੀ ਆ ਜਾਊਗੀ ਕੇਂਦਰ ਸਰਕਾਰ ਵੱਲੋਂ, ਤੇ ਫਿਰ ਉਹ 45 ਦੇ ਨਾਲ ਨਾਲ ਜਿਹੜੇ 18 ਤੋਂ ਵੱਧ ਏਜ ਦੇ ਲੋਕ ਨੇ, ਯੰਗ ਜਿਹੜੇ ਲੜਕੇ ਨੇ, ਤੇ ਉਹਨਾਂ ਦੇ ਤੇ ਉਹ ਲੱਗਣੀ ਸ਼ੁਰੂ ਹੋ ਜਾਣੀ ਹੈ, ਤੇ ਉਹ ਹਰ ਇੱਕ ਨੂੰ ਲਗਾਉਣੀ ਚਾਹੀਦੀ ਹੈ ਕਿਉਂਕਿ ਉਹਦੇ ਨਾਲ ਐਂਟੀਬੋਡੀਜ਼ ਬਣ ਗਈਆਂ, ਤੇ ਜਿਹੜੀ ਰੋਗ ਨੂੰ ਇਸ ਨੂੰ ਵਾਇਰਸ ਨੂੰ ਰੋਕਣ ਦੀ ਸਰੀਰਕ ਜਿਹੜੀ ਕਪੈਸਿਟੀ ਹੈ, ਕਸ਼ਮਤਾ ਜਿਹੜੀ ਹੈਗੀ ਆ ਉਹ ਵਧੂਗੀ, ਤੇ ਉਸ ਤੋਂ ਬਾਅਦ ਉਦੋਂ 21 ਦਿਨਾਂ ਬਾਅਦ ਨੈਕਸਟ ਫੇਰ ਡੋਜ਼ ਲੱਗਣੀ ਹੈ। ਤੇ ਮੇਰੀ ਇੱਕ ਇੱਥੇ ਹੋਰ ਗੁਰਜੀਤ ਵੀਰ ਜੀ ਬੇਨਤੀ ਹੈ, ਜਿਹੜੇ ਵੀ ਪੰਜਾਬ ਦੇ ਵਿੱਚ ਖਾਸ ਕਰਕੇ ਆਪਣੇ ਇਸ ਰੇਡੀਓ ਨੂੰ ਸੁਣ ਰਹੇ ਨੇ, ਆਪਣੀ ਇਸ ਗੱਲਬਾਤ ਨੂੰ ਸੁਣ ਰਹੇ ਨੇ, ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਵੈਕਸੀਨੇਸ਼ਨ ਲਵਾਉਣ ਤੋਂ ਪਹਿਲਾਂ, ਇਹ ਕੋਰੋਨਾ ਵਾਇਰਸ ਦੀ ਵੈਕਸੀਨ ਲਵਾਉਣ ਤੋਂ ਪਹਿਲਾਂ ਆਪਣਾ ਖੂਨਦਾਨ ਜ਼ਰੂਰ ਕਰਨ ਜੀ, ਇਹ ਬਹੁਤ ਇੰਪੋਰਟੈਂਟ ਹੈ, ਬਹੁਤ ਵੱਡਾ ਪੁਆਇੰਟ ਹੈ, ਕਿਉਂਕਿ ਜਦੋਂ ਤੁਸੀਂ ਵੈਕਸੀਨ ਲਵਾ ਲਈ, ਇਹ ਟੀਕਾ ਲਵਾ ਲਿਆ, ਤੁਸੀਂ 2.5 ਮਹੀਨੇ ਤੱਕ ਪਹਿਲੀ ਡੋਜ਼ ਤੇ ਦੂਜੀ ਡੋਜ਼ ਦੋਨਾਂ ਡੋਜ਼ ਨੂੰ ਮਿਲਾ ਕੇ 2.5 ਮਹੀਨੇ ਤੱਕ ਖੂਨਦਾਨ ਨਹੀਂ ਕਰ ਸਕਦੇ। ਅੱਛਾ, ਜੇ ਤੁਸੀਂ 18 ਜਨਰੇਸ਼ਨ ਨੇ 18+ ਵਾਲੀ ਨੇ 2.5 ਮਹੀਨੇ ਖੂਨਦਾਨ ਨਾ ਕੀਤਾ ਤਾਂ ਖੂਨ ਦੀ ਬਹੁਤ ਵੱਡੀ ਕਮੀ ਆ ਜਾਣੀ ਹੈ, ਕਿਉਂਕਿ ਪਹਿਲਾਂ ਪਲਾਜ਼ਮਾ ਦੀ ਲੋੜ ਹੈ, ਫਿਰ ਬਲੱਡ ਦੀ ਲੋੜ ਹੈ, ਤੇ ਫਿਰ ਜਿਹੜੇ SDP ਸੈਲਸ ਦੀ ਲੋੜ ਪੈਂਦੀ ਹੈ, ਇਹਦੀ ਬਹੁਤ ਵੱਡੀ ਕਮੀ ਆ ਜਾਣੀ ਹੈ, ਕਿਉਂਕਿ ਜਿਹੜੀ ਨਵੀਂ ਜਨਰੇਸ਼ਨ ਹੈ ਜੰਗ ਦੇ ਜਿਹੜੇ ਨੌਜਵਾਨ ਮੁੰਡੇ ਹੈ, ਮੁੰਡੇ ਕੁੜੀਆਂ ਭੈਣ ਭਰਾ ਨੇ ਆਪਣੇ, ਉਹਨਾਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਜ਼ਿੰਦਗੀਆਂ ਬਚਾਉਣ ਦੀ। ਤਾਂ ਵੈਕਸੀਨ ਲਵਾਉਣ ਤੋਂ ਪਹਿਲਾਂ ਬੇਨਤੀ ਹੈ ਮੇਰੀ ਹੱਥ ਬੰਨ ਕੇ ਕਿ ਖੂਨਦਾਨ ਜ਼ਰੂਰ ਕਰ ਦਿਓ ਇੱਕ ਵਾਰੀ ਜੀ। ਤੇ ਬਿਲਕੁਲ ਜੀ, ਕਿਉਂਕਿ ਨੌਜਵਾਨ ਹਰ ਇੱਕ ਦੇਸ਼ ਹਰ ਇੱਕ ਮੁਲਕ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ, ਅਤੇ ਉਸ ਰੀੜ੍ਹ ਦੀ ਹੱਡੀ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਬਿਲਕੁਲ ਗੁਰਵਿੰਦਰ ਭਾਜੀ ਨੇ ਜਿਹੜਾ ਇੱਕ ਮੈਸੇਜ ਦਿੱਤਾ ਉਹ ਬਹੁਤ ਹੀ ਵੱਡਾ ਮੈਸੇਜ ਹੈ ਕਿ ਕਈ ਸਰੋਤਿਆਂ ਨੂੰ ਜਾਂ ਕਈ ਨੌਜਵਾਨ ਵਰਗ ਦੇ ਮੁੰਡਿਆਂ ਕੁੜੀਆਂ ਨੂੰ ਨਹੀਂ ਪਤਾ ਵੀ ਇਸ ਬਲੱਡ ਨੂੰ ਪਹਿਲਾਂ ਡੋਨੇਟ ਕਰਨਾ ਚਾਹੀਦਾ, ਅਤੇ ਜਿੱਥੇ ਕਿਸੇ ਨੂੰ ਕੋਈ ਬਿਮਾਰੀ ਹੈ ਜੀ ਉਹ ਆਪਣਾ ਇਸ ਬਲੱਡ ਡੋਨੇਟ ਕਰਨ ਤੋਂ ਪਹਿਲਾਂ ਕੋਈ ਟੈਸਟ ਕਰਾ ਲਏ ਫਿਰ ਉਹ ਡੋਨੇਟ ਕਰਨ, ਤਾਂ ਜੋ ਜਿਸ ਇਨਸਾਨ ਵਾਸਤੇ ਇਹ ਬਲੱਡ ਜਾਣਾ ਉਹ ਬਹੁਤ ਜ਼ਿਆਦਾ ਸੇਫ ਹੋਵੇ। ਅਤੇ ਬਿਲਕੁਲ ਜੀ, ਅਤੇ ਅਗਲਾ ਸਵਾਲ ਜੀ, ਕਹਿੰਦੇ ਨੇ ਹਰ ਪਾਸੇ ਜੇਕਰ ਆਪਾਂ ਗੱਲ ਕਰੀਏ ਅੱਜ ਸਾਰੇ ਪਾਸੇ ਸਮਾਜ ਸੇਵੀਆਂ ਵੱਲੋਂ ਬੜਾ ਵੱਡਾ ਯੋਗਦਾਨ ਪਾਇਆ ਜਾਂਦਾ ਹੈ ਅੱਜ ਦੀਆਂ ਜ਼ਿੰਦਗੀਆਂ ਬਚਾਉਣ ਦੇ ਵਿੱਚ, ਅਤੇ ਇੱਕ ਦਿੱਲੀ ਦੇ ਵਿੱਚ ਵੀ ਇਨਸਾਨ ਨੇ ਜਿਨ੍ਹਾਂ ਨੇ ਸ਼ੈਂਟੀ ਜੀ ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ, ਪਰ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਕਿ ਇਸ ਕੋਵਿਡ ਦੇ ਦੌਰਾਨ ਲੋਕਾਂ ਦੀ ਇਨਸਾਨੀਅਤ ਜਾਂ ਫਿਰ ਲੋਕਾਂ ਦੀ ਸੋਚ ਦਾ ਪਤਾ ਲੱਗ ਗਿਆ, ਕਿਉਂਕਿ ਉਹ ਇਕੱਲੇ ਐਸੇ ਇਨਸਾਨ ਨੇ ਜਿਨ੍ਹਾਂ ਨੇ
ਹੈ ਕਈ ਲੋਕਾਂ ਦਾ ਸੰਸਕਾਰ ਕੀਤਾ ਪਰ ਕਿਤੇ ਨਾ ਕਿਤੇ ਤੁਸੀਂ ਇਸ ਵਾਸਤੇ ਲੋਕਾਂ ਨੂੰ ਕਿੱਥੇ ਦੇਖਦੇ ਹੋ ਵੀ ਲੋਕਾਂ ਦੀ ਸੋਚਣ ਸ਼ਕਤੀ ਕਿੱਥੇ ਤੱਕ ਜਾਇਜ਼ ਹੈ ਜਾਂ ਨਹੀਂ ਬਿਲਕੁਲ ਜੀ ਉਸ ਭਰਾ ਬਾਰੇ ਮੈਂ ਵੀ ਸੁਣਿਆ ਤੇ ਪੜ੍ਹਿਆ ਕਿ ਉਹਨੇ ਕਈ ਕਈ ਜ਼ਿੰਦਗੀਆਂ ਦਾ ਜਿਹੜਾ ਇਨਸਾਨੀ ਮਨੁੱਖੀ ਜਿਹੜੀ ਬੋਡੀਜ਼ ਨੇ ਸਰੀਰ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਪਰੰਤੂ ਲੋਕ ਆ ਜਿਹੜੇ ਉਹ ਦੇਖੋ ਉਹ ਉਹਨਾਂ ਚਿਰ ਯਾਦ ਰੱਖਦੇ ਜਿੰਨਾ ਤੱਕ ਤੁਸੀਂ ਕੋਈ ਕੰਮ ਕਰ ਰਹੇ ਹੋ ਜਿੰਨਾ ਚਿਰ ਸਵਾਲ ਮੈਂ ਗੁਰਵਿੰਦਰ ਭਾਜੀ ਤਾਂ ਪੁੱਛਿਆ ਕਿਉਂਕਿ ਹਰ ਇੱਕ ਵਰਗ ਦਾ ਜਿਵੇਂ ਤੁਸੀਂ ਸਮਾਜ ਸੇਵੀ ਕਰਦੇ ਹੋ ਹਰ ਇੱਕ ਇਨਸਾਨ ਦੇ ਉੱਤੇ ਦੁੱਖ ਤਕਲੀਫ ਆਉਂਦੀ ਹੈ ਪਰ ਕਿਤੇ ਨਾ ਕਿਤੇ ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਹੀ ਛੱਡ ਦਿੰਦਾ ਜੀ ਇਹ ਜਾਇਜ਼ ਹੈ ਕਿ ਨਜਾਇਜ਼ ਦੇਖੋ ਜੀ ਵੈਸੇ ਤਾਂ ਇਹ ਕੋਈ ਆਪਦੇ ਪਰਿਵਾਰ ਨੂੰ ਨਹੀਂ ਛੱਡਦਾ ਪਰੰਤੂ ਇਹ ਬਿਮਾਰੀ ਏਦਾਂ ਦੀ ਆ ਗਈ ਹੈ ਗੁਰਜੀਤ ਭਾਜੀ ਕਿ ਇਹ ਇਹਦੇ 'ਚ ਤਾਂ ਆਪਦਿਆਂ ਦਾ ਸਤਿਕਾਰ ਕਰਨ ਦਾ ਮੌਕਾ ਹੀ ਨਹੀਂ ਮਿਲ ਰਿਹਾ ਲੋਕਾਂ ਨੂੰ ਮੂੰਹ ਦੇਖਣ ਤੱਕ ਦਾ ਮੌਕਾ ਨਹੀਂ ਮਿਲ ਰਿਹਾ ਤਾਂ ਉੱਥੇ ਸਮਾਜ ਸੇ ਵੀ ਲੋਕ ਅੱਗੇ ਆਏ ਨੇ ਉਹਨਾਂ ਨੇ ਆਪਦੀਆਂ ਜ਼ਿੰਦਗੀਆਂ ਦਾਅ ਤੇ ਲਾਈਆਂ ਤੇ ਉਹ ਖੁਦ ਜਿਹੜੀਆਂ ਪੀ ਪੀ ਕਿੱਟਾਂ ਦੇ ਵਿੱਚ ਆਪਣੇ ਆਪ ਨੂੰ ਬੰਦ ਕਰਕੇ ਉਹਨਾਂ ਜਿਹੜੀਆਂ ਲੋਕਾਂ ਦੇ ਅਜ਼ੀਜ਼ ਨੇ ਲੋਕ ਨੇ ਉਹਨਾਂ ਦੀਆਂ ਡੈਡ ਬੋਡੀਜ਼ ਦਾ ਸਤਿਕਾਰ ਕਰ ਰਹੇ ਨੇ ਬਿਨਾਂ ਕਿਸੇ ਭੇਦਭਾਵ ਬਿਨਾਂ ਕਿਸੇ ਰੰਗ ਨਸਲ ਜਾਤ ਪਾਤ ਦੇ ਸਿਰਫ ਇਸ ਕਰਕੇ ਕਿ ਇਨਸਾਨੀਅਤ ਦਾ ਜਜ਼ਬਾ ਕਾਇਮ ਰੱਖਿਆ ਹੋਇਆ ਇੱਕ ਸੇਵਾ ਦੀ ਲਗਨ ਹੈ ਇੱਕ ਉਸ ਮਾਲਕ ਦੀ ਬਖਸ਼ੀ ਹੋਈ ਦਾਤ ਹੈ ਕਿ ਤੁਸੀਂ ਕਿਸੇ ਦੀ ਸੇਵਾ ਕਰਦੇ ਹੋ ਇਹ ਜਿਹੜਾ ਟਾਈਮ ਹੈ ਇਹ ਟਾਈਮ ਹੀ ਏਦਾਂ ਦਾ ਆ ਚੁੱਕਿਆ ਕਿ ਆਮ ਬੰਦਾ ਇਹਨਾਂ ਇਫੈਕਟਡ ਬੋਡੀਜ਼ ਨੂੰ ਜਿਹੜੀਆਂ ਕਰੋਨਾ ਦੇ ਜਿਹੜੇ ਮਰੀਜ਼ ਨੇ ਉਹਨਾਂ ਦੇ ਨੇੜੇ ਹੋਣ ਤੋਂ ਵੀ ਡਰ ਰਿਹਾ ਹੈ ਆਪਦੇ ਪਰਿਵਾਰਾਂ ਨੇ ਇੱਥੋਂ ਤੱਕ ਕਹਿ ਦਿੰਦੇ ਆ ਸਮਾਜ ਸੇਵੀਆਂ ਨੂੰ ਕਿ ਜੀ ਘਰੇ ਨਹੀਂ ਲਿਆਉਣਾ ਹਸਪਤਾਲ ਤੋਂ ਸਿੱਧਾ ਤੁਸੀਂ ਸੰਸਕਾਰ ਕਰਿਆਓ ਤੇ ਸਾਨੂੰ ਵੀਡੀਓ ਕਾਲ ਤੇ ਦਿਖਾ ਦਿਓ ਕਿ ਤੁਸੀਂ ਸੰਸਕਾਰ ਕਰਤਾ ਆਹ ਹਾਲਾਤ ਨੇ ਜੀ ਅੱਜ ਦੇ ਇੰਡੀਆ ਦੇ ਜਾਂ ਪੰਜਾਬ ਦੇ ਜਾਂ ਆਪਣੇ ਸ਼ਹਿਰ ਦੇ ਤੇ ਭਾਜੀ ਜਿਵੇਂ ਇੱਕ ਪਹਿਲਾਂ ਕਾਲ ਆਈ ਸੀਗੀ ਸਾਨੂੰ ਤਲਵਿੰਦਰ ਸੈਣੀ ਜੀ ਦੀ ਹੈ ਨਾ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਸੱਪ ਵੀ ਫੜ ਲੈਂਦੇ ਹੋ ਤੇ ਭਾਜੀ ਫਿਰ ਜਿਹੜੇ ਕਿ ਕਹਿੰਦੇ ਸੱਪ ਤਾਂ ਫੜ ਲੈਂਦੇ ਹੋ ਬਹੁਤ ਵਧੀਆ ਗੱਲ ਹੈ ਅਤੇ ਅੱਜ ਕੱਲ੍ਹ ਜਿਹੜੇ ਕਹਿੰਦੇ ਨੇ ਸਰਕਾਰ ਦੇ ਵਿੱਚ ਵੱਡੇ ਵੱਡੇ ਸੱਪ ਤੁਰੇ ਫਿਰਦੇ ਨੇ ਫਿਰ ਇਹ ਨਹੀਂ ਕਦੇ ਫੜਨ ਦਾ ਮੌਕਾ ਮਿਲਿਆ ਜੀ ਗੁਰਜੀਤ ਜੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਬੜੀਆਂ ਇਹ ਬੜੇ ਇਹ ਸਿਸਟਮ ਦੇ ਵਿੱਚ ਰਚ ਚੁੱਕੇ ਆ ਸਭ ਕਿਉਂਕਿ ਆਪਣੀਆਂ ਵੀ ਗਲਤੀਆਂ ਇਹਨਾਂ ਸੱਪਾਂ ਨੂੰ ਆਪਾਂ ਹੀ ਪਾਲਿਆ ਹੋਇਆ ਇਹਨਾਂ ਸੱਪਾਂ ਨੂੰ ਜਿਹੜਾ ਹੈਗਾ ਆਪਾਂ ਹੀ ਜਿਹੜਾ ਛੋਟ ਦਿੱਤੀ ਹੋਈ ਹੈ ਤੇ ਆਪਾਂ ਇਹਨਾਂ ਦੇ ਜ਼ਿਆਦਾ ਪਿੱਛੇ ਲੱਗੇ ਹੋਏ ਹਾਂ ਸਮਾਜ ਦੇ ਲੋਕ ਚਾਹੇ ਮੈਂ ਨੋਨ ਪੋਲੀਟੀਕਲ ਬੰਦਾ ਮੈਂ ਤਾਂ ਇਹਨਾਂ ਨੂੰ ਹਮੇਸ਼ਾ ਹੀ ਨਿੰਦਾ ਮੈਂ ਤਾਂ ਹਮੇਸ਼ਾ ਇਹਨਾਂ ਦੀ ਨੁਕਤਾ ਚੀਨੀ ਜਾਂ ਇਹਨਾਂ ਦੇ ਵਿੱਚ ਹੀ ਵੱਜਿਆ ਜਾ ਕੇ ਕਿ ਤੁਹਾਡੀਆਂ ਆਹ ਕਮੀਆਂ ਨੇ ਤੁਸੀਂ ਕੀ ਦਿੱਤਾ ਦੇਸ਼ ਨੂੰ ਜਾਂ ਕੀ ਕੀਤਾ ਤਾਂ ਇਹਨਾਂ ਸੱਪਾਂ ਦੇ ਉੱਤੇ ਤਾਂ ਕੰਟਰੋਲ ਆਉਣ ਵਾਲੀ ਪੀੜ੍ਹੀ ਪਾ ਸਕਦੀ ਹੈ ਕਿਉਂਕਿ ਆਪਣੀਆਂ ਪਿਛਲੀਆਂ ਪੀੜ੍ਹੀਆਂ ਨੇ ਤਾਂ ਸਰਪੰਚੀਆਂ 'ਚ ਕੱਢਤੀਆਂ ਜਾਂ ਲੀਡਰ ਬਣੇ 'ਚ ਕੱਢਤਾ ਜਾਂ ਕਿਸੇ ਮੰਤਰੀ ਦੇ ਮਗਰ ਲੱਗ ਕੇ ਸਿਰਫ ਫੋਟੋਆਂ ਖਿਚਾਉਣ ਜੋਗੇ ਰਹਿ ਗਏ ਜਥੇਦਾਰੀਆਂ ਲੈਣ ਜੋਗੇ ਰਹਿ ਗਏ ਇਹ ਤਾਂ ਉਹਨਾਂ ਦੀ ਜਨਰੇਸ਼ਨ ਪੜ੍ਹੀ ਲਿਖੀ ਹੈ ਉਹ ਸੋਚੇ ਕਿ ਯਾਰ ਅਸੀਂ ਸਮਾਜ ਚਾਹੀਦਾ ਸਾਨੂੰ ਕਿ ਸਾਨੂੰ ਇਹ ਉਹ ਲੀਡਰ ਚਾਹੀਦੇ ਨੇ ਜਿਹੜੇ ਸਿਰਫ ਲਾਰੇ ਤੇ ਵਾਅਦੇ ਕਰ ਚੁੱਕੇ ਨੇ ਕਿਉਂਕਿ ਉਹਨਾਂ ਦੇ ਲਾਰਿਆਂ ਤੇ ਵਾਅਦਿਆਂ ਦਾ ਨਤੀਜਾ ਅਸੀਂ ਅੱਜ ਭੁਗਤ ਰਹੇ ਹਾਂ ਕਿਉਂਕਿ ਅਸੀਂ ਇਹਨਾਂ ਤੋਂ ਕੁਛ ਮੰਗਿਆ ਨਹੀਂ ਅਸੀਂ ਇਹਨਾਂ ਤੋਂ ਮੰਦਰ ਗੁਰਦੁਆਰੇ ਮਸਜਿਦਾਂ ਇਹਨਾਂ ਚੀਜ਼ਾਂ ਪਿੱਛੇ ਤੁਰੇ ਫਿਰੇ ਹਾਂ ਅੱਜ ਤੱਕ ਅਸੀਂ ਤਾਂ ਮੰਗੇ ਨਹੀਂ ਸੀ ਸਾਨੂੰ ਵੈਂਟੀਲੇਟਰ ਦੀ ਵੀ ਲੋੜ ਪੈਣੀ ਹੈ ਅਸੀਂ ਮੰਗੇ ਨਹੀਂ ਸਾਨੂੰ ਹਸਪਤਾਲ ਦੀ ਵੀ ਲੋੜ ਪੈਣੀ ਹੈ ਅਸੀਂ ਇਹਨਾਂ ਤੋਂ ਕਦੇ ਮੰਗੇ ਨਹੀਂ ਸੀ ਕਿ ਸਾਨੂੰ ਅੱਛੀ ਸਿੱਖਿਆ ਸਾਡੇ ਪਿੰਡ ਦੇ ਵਿੱਚ ਵਧੀਆ ਸਕੂਲ ਚਾਹੀਦਾ ਤੇ ਉਹਦੇ ਨਤੀਜੇ ਅੱਜ ਆਪਾਂ ਸਾਰੇ ਭੁਗਤ ਰਹੇ ਹਾਂ ਆਪਾਂ ਨੂੰ ਪਤਾ ਹੀ ਲੱਗ ਗਿਆ ਵੀ ਆਪਣੇ ਦੇਸ਼ ਦਾ ਕੀ ਹਾਲ ਹੈ ਤੇ ਬਿਲਕੁਲ ਜੀ ਜਿੱਥੇ ਜੇਕਰ ਸਰਕਾਰਾਂ ਸਾਥ ਨਹੀਂ ਦੇ ਰਹੀਆਂ ਪਰ ਕਿਤੇ ਨਾ ਕਿਤੇ ਜਿਹੜੇ ਬਾਹਰ ਬੈਠੇ ਮੁਲਕ ਨੇ ਬਾਹਰਲੇ ਮੁਲਕਾਂ ਦੀਆਂ ਸਰਕਾਰਾਂ ਜਾਂ ਬਾਹਰ ਬੈਠੇ ਪੰਜਾਬੀ ਨੇ ਉਹ ਕਿਤੇ ਨਾ ਕਿਤੇ ਭਾਰਤ ਵਾਸਤੇ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਨੇ ਜਾਣੀ ਕਿ ਹੈਲਪ ਕਰ ਰਹੇ ਨੇ ਉਸ ਵਾਸਤੇ ਤੁਸੀਂ ਕੁਛ ਕੁ ਲਫ਼ਜ਼ਾਂ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਗੁਰਜੀਤ ਭਾਅ ਜੀ ਮੈਂ ਇਸ ਰੇਡੀਓ ਚੰਨ ਪ੍ਰਦੇਸ਼ੀ ਦੇ ਮਾਧਿਅਮ ਰਾਹੀਂ ਉਹਨਾਂ ਸਾਰੇ ਭਰਾਵਾਂ ਦਾ ਜਿੰਨੇ ਬਾਹਰ ਬੈਠੇ ਨੇ ਚਾਹੇ ਵੱਡਾ ਹੈ ਕੋਈ ਛੋਟਾ ਆਪਣੇ ਬਜ਼ੁਰਗ ਨੇ ਚਾਹੇ ਨਵੇਂ ਗਏ ਭਰਾ ਨੇ ਬਾਕੀ ਮੈਂ ਉਹਨਾਂ ਦੇ ਨਤਮਸਤਕ ਹੈ ਮੈਂ ਉਹਨਾਂ ਦੀ ਬਾਕੀ ਮੇਰੇ ਕੋਲ ਲਫ਼ਜ਼ ਨਹੀਂ ਉਹਨਾਂ ਵਾਸਤੇ ਜੀ ਜੇ ਅੱਜ ਉਹ ਲੋਕ ਬੈਠੇ ਨੇ ਬਾਹਰ ਉਹ ਪੰਜਾਬ ਦੇ ਰੀੜ੍ਹ ਦੀ ਹੱਡੀ ਉਹ ਨੇ ਜੇ ਅੱਜ ਉਹ ਨਾ ਹੋਣ ਨਾ ਤਾਂ ਕਿਸਾਨ ਅੰਦੋਲਨ ਚੱਲੇ ਜੇ ਅੱਜ ਉਹ ਨਾ ਹੋਣ ਤਾਂ ਨਾ ਪਿੰਡਾਂ ਦੇ ਵਿੱਚ ਜਿਹੜੇ ਵਧੀਆ ਸਕੂਲ ਬਣਨ ਜੇ ਅੱਜ ਉਹ ਭਰਾ ਨਾ ਹੋਣ ਤੇ ਨਾ ਅੱਜ ਇਹਨਾਂ ਐਡੀਆਂ ਐਡੀਆਂ ਮਹਾਂਮਾਰੀਆਂ ਤੇ ਲੋਕ ਸੇਵਾ ਕਰ ਸਕਣ ਉਹਨਾਂ ਦੀ ਜਿਹੜੀ ਸੇਵਾ ਹੈ ਉਹ ਸਾਡੀ ਸੇਵਾ ਤੋਂ ਵੱਡੀ ਹੈ ਉਹਨਾਂ ਦਾ ਦਿੱਤਾ ਇੱਕ ਰੁਪਇਆ ਇੱਥੇ ਕਈ ਜ਼ਿੰਦਗੀਆਂ ਬਚਾ ਜਾਂਦਾ ਹੈ ਉਹਨਾਂ ਦਾ ਦਿੱਤਾ ਇੱਕ ਰੁਪਇਆ ਇੱਥੇ ਕਈ ਘਰਾਂ ਦੇ ਵਿੱਚ ਜਿਹੜਾ ਹੈਗਾ ਰਾਸ਼ਨ ਇੱਕ ਮਹੀਨੇ ਦਾ ਪ੍ਰੋਵਾਈਡ ਕਰਵਾ ਦਿੰਦਾ ਹੈ ਵੀ ਉਹ ਲੋਕ ਹੈ ਜਿਹੜੇ ਉਹ ਵਾਕਈ ਉਹ ਲੋਕ ਮਤਲਬ ਮੈਂ ਮੇਰੀ ਮੇਰੇ ਕੋਲ ਬੋਲੀ ਨਹੀਂ ਉਹ ਆਪੇ ਸਮਝ ਜਾਣ ਕਿ ਬਾਈ ਨੇ ਕਿਸ ਮਾਧਿਅਮ ਦੇ ਰਾਹੀਂ ਕੀ ਸ਼ੁਕਰਾਨਾ ਕਰਤਾ ਉਹਨਾਂ ਦਾ ਜੀ
ਤੇ ਭਾਜੀ ਇੱਕ ਜ਼ਰੂਰ ਇੱਕ ਹੋਰ ਤੁਸੀਂ ਬੜਾ ਵੱਡਾ ਉਪਰਾਲਾ ਕਰ ਰਹੇ ਹੋ ਹੈ ਸਮਾਜ ਸੇਵੀ ਹੋਣ ਦੇ ਨਾਲ ਨਾਲ ਵੀ ਹਰ ਇੱਕ ਮੁਹੱਲੇ ਦੇ ਵਿੱਚ ਤੁਸੀਂ ਦਰਖਤ ਜਿਹੜੇ ਲਗਵਾ ਰਹੇ ਹੋ ਅੱਜ ਕੱਲ੍ਹ ਜਿਹੜੇ ਆਕਸੀਜਨ ਵਾਲੇ ਨੇ ਉਹਨਾਂ ਵੱਲ ਧਿਆਨ ਦਿੱਤਾ ਜਾ ਰਿਹਾ ਜੀ ਬਿਲਕੁਲ ਅਸੀਂ ਪਿਛਲੇ ਸਾਲ ਵੀ ਮੁਹਿੰਮ ਛੇੜੀ ਸੀ ਸਾਡੀਆਂ ਮੇਰੇ ਨਾਲ ਜਿਹੜੀਆਂ ਮੇਰੇ ਸ਼ਹਿਰ ਦੀਆਂ ਜੁੜੀਆਂ ਹੋਈਆਂ ਸੰਸਥਾਵਾਂ ਨੇ ਤੇ ਜਾਂ ਜਿਹੜੇ ਸਾਡੇ ਨਾਲ ਜੁੜੇ ਹੋਏ ਕੋਈ ਵਾਤਾਵਰਨ ਪ੍ਰੇਮੀ ਨੇ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਕਿਉਂਕਿ ਅੱਜ ਦੀ ਡੇਟ 'ਚ ਕੀ ਹੈ ਲੋਕਾਂ ਦਾ ਮੇਰੀ ਦੁਕਾਨ ਦੇ ਮੂਹਰੇ ਦਰਖਤ ਹੈ ਮੇਰੀ ਦੁਕਾਨ ਦਾ ਨਾਮ ਮਿਟ ਜੂਗਾ ਜਾਂ ਦਿਖਣਾ ਨਹੀਂ ਉਹਨੇ ਚੱਕ ਕੇ ਦਰਖਤ ਵੱਢ ਦੇਣਾ ਤਾਂ ਸਾਡੀ ਕਈ ਥਾਂ 'ਤੇ ਲੜਾਈ ਵੀ ਹੋਈ ਹੈ ਇੱਥੇ ਬਠਿੰਡੇ ਦੇ ਵਿੱਚ ਹੀ ਕਿ ਮੈਨੂੰ ਲੋਕ ਫੋਨ ਕਰ ਦਿੰਦੇ ਗੁਰਵਿੰਦਰ ਭਾਈ ਉਹ ਦਰਖਤ ਵੱਢੀ ਜਾਣਾ ਆਪਣੀ ਦੁਕਾਨ ਮੂਹਰੋਂ ਤਾਂ ਮੈਂ ਜਾਣਾ ਮੇਰੀ ਟੀਮ ਨੇ ਜਾਣਾ ਅਸੀਂ ਉੱਥੇ ਜਾ ਕੇ ਉਹਨਾਂ ਨੂੰ ਰੋਕਣਾ ਸਮਝਾਉਣਾ ਚਾਹੇ ਉਹ ਧੱਕੇ ਨਾਲ ਸੀ ਚਾਹੇ ਪਿਆਰ ਨਾਲ ਸੀ ਤਾਂ ਇੱਦਾਂ ਕਈ ਦਰਖਤ ਬਚਾਏ ਤਾਂ ਉਸ ਤੋਂ ਬਾਅਦ ਅਸੀਂ ਜਿਹੜੇ ਮੇਨ ਦਰਖਤ ਹੈ ਉਹ ਕੋਸ਼ਿਸ਼ ਹੈ ਕਿ ਪਿੱਪਲ ਨਿੰਮ ਸਹੰਜਣਾ ਤੇ ਇਹ ਦਰਖਤ ਅਸੀਂ ਮੇਨ ਲਗਵਾ ਰਹੇ ਹਾਂ ਕਿ ਨਿੰਮ ਪਿੱਪਲ ਤੇ ਸਹੰਜਣਾ ਦੇ ਜਿਹੜੇ ਦਰਖਤ ਨੇ ਇਹ ਬਹੁਤ ਜ਼ਰੂਰੀ ਨੇ ਅੱਜ ਦੀ ਡੇਟ 'ਚ ਤੇ ਉਹ ਲਗਾਤਾਰ ਮੁਹਿੰਮ ਹੈ ਕਿਉਂਕਿ ਮੌਸਮ ਹੁਣ ਇਸ ਟਾਈਮ ਉਹ ਮੌਸਮ ਹੈ ਦਰਖਤ ਲਾਉਣ ਵਾਲਾ ਤੇ ਕਿਉਂਕਿ ਬਰਸਾਤਾਂ ਸ਼ੁਰੂ ਹੋ ਚੁੱਕੀਆਂ ਪੰਜਾਬ 'ਚ ਤੇ ਅਸੀਂ ਹੁਣ ਲਾਉਣੇ ਅਸੀਂ ਸ਼ੁਰੂ ਕਰ ਦਿੱਤੇ ਨੇ ਚਾਹੇ ਉਹ ਸਰਕਾਰੀ ਨਰਸਰੀ ਤੋਂ ਲੈਂਦੇ ਹਾਂ ਅਸੀਂ ਪਿੰਡਾਂ 'ਚ ਵੀ ਨੇੜੇ ਤੇੜੇ ਕਿਹਾ ਹੋਇਆ ਵੀ ਤੁਹਾਨੂੰ ਕਿਸੇ ਕਲੱਬ ਨੂੰ ਦਰਖਤ ਚਾਹੀਦੇ ਨੇ ਸਾਨੂੰ ਰਿਕੁਆਇਰਮੈਂਟ ਭੇਜ ਦਿਓ ਤੁਹਾਨੂੰ ਉਨੇ ਦਰਖਤ ਅਸੀਂ ਲੈ ਕੇ ਸਰਕਾਰੀ ਨਰਸਰੀ ਤੋਂ ਦੇ ਦਿਆਂਗੇ ਪਰ ਇੱਕ ਮੈਂ ਵਾਰ ਵਾਰ ਹਰ ਇੱਕ ਨੂੰ ਕਹਿਣਾ ਹੁੰਦਾ ਕਿਉਂਕਿ ਮੈਂ ਥੋੜ੍ਹੀ ਜਿਹੀ ਇਹ ਗੱਲ ਇੱਥੇ ਕਹਿੰਦੇ ਨੂੰ ਰੁੱਖੀ ਲੱਗਦੀ ਹੁੰਦੀ ਹੈ ਕਿ ਕਲੱਬ ਦੇ ਜਿਹੜੇ ਦਰਖਤ ਲਾਉਣੇ ਆ ਨਾ ਉਹ ਫੇਸਬੁੱਕ ਤੇ ਨਾ ਲਾਓ ਉਹ ਸੋਸ਼ਲ ਮੀਡੀਆ ਤੇ ਨਾ ਲਾਓ ਕਿਉਂਕਿ ਜੇ ਤੁਸੀਂ ਸੋਸ਼ਲ ਮੀਡੀਆ ਤੇ ਲਾਤੇ ਹੁਣ ਤਾਂ ਜੰਗਲ ਬਣ ਗਿਆ ਹੁੰਦਾ ਪੂਰਾ ਪੰਜਾਬ ਤੁਸੀਂ ਚਾਹੇ 10 ਲਾ ਦਿਓ ਪਰ ਉਹਨਾਂ ਨੂੰ ਦਰਖਤ ਬਣਾਓ ਇਕੱਲੇ ਪੌਦੇ ਲਾ ਕੇ ਫੋਟੋ ਨਾ ਖਿਚਾਓ ਇੱਕ ਦਰਖਤ ਲਾ ਦਿਓ ਪਰ ਉਹਨੂੰ ਦਰਖਤ ਜ਼ਰੂਰ ਬਣਾ ਦਿਓ ਇੱਕ ਪੌਦਾ ਲਾ ਕੇ ਉਹਨੂੰ ਦਰਖਤ ਬਣਾਉਣ ਤੱਕ ਉਹਨੂੰ ਪਾਲ ਲਓ ਤੁਹਾਡਾ ਇੱਕ ਲਾਇਆ ਵੀ 100 ਬਰਾਬਰ ਹੈ ਤੁਸੀਂ 100 ਲਾ ਕੇ ਉਹਦੀ ਕੇਅਰ ਨਹੀਂ ਕੀਤੀ ਉਹ ਮਿੱਟੀ ਹੈ ਉਹਦਾ ਕੋਈ ਫਾਇਦਾ ਨਹੀਂ ਜੀ ਤੇ ਗੁਰਵਿੰਦਰ ਭਾਜੀ ਜਾਂਦੇ ਜਾਂਦੇ ਐ ਕੋਈ ਸੁਨੇਹਾ ਜੀ ਮੈਂ ਇੱਦਾਂ ਕੋਈ ਤਾਂ ਨਹੀਂ ਕਹਿ ਸਕਦਾ ਆਪਦੇ ਉਹਨੂੰ ਕਿ ਸੁਨੇਹਾ ਦੇਵਾਂ ਪਰ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਚਾਹੇ ਉਹ ਪੰਜਾਬ 'ਚ ਕੋਈ ਸੁਣ ਰਿਹਾ ਮੇਰਾ ਭਰਾ ਭੈਣ ਚਾਹੇ ਮੇਰਾ ਕੋਈ ਬਾਹਰ ਦੋਸਤ ਮਿੱਤਰ ਸੁਣ ਰਿਹਾ ਤੇ ਦੇਖੋ ਪੈਸਾ ਤਾਂ ਆਪਾਂ ਬਹੁਤ ਕਮਾ ਲੈਂਦੇ ਹਾਂ ਕਮਾ ਵੀ ਰਹੇ ਹਾਂ ਆਪਦੇ ਪਰਿਵਾਰ ਲਈ ਅਸੀਂ ਬਹੁਤ ਖਰਚ ਕਰਦੇ ਹਾਂ ਤੇ ਕੋਸ਼ਿਸ਼ ਕਰਿਆ ਕਰੋ ਕਿ ਆਪਦੇ ਗੁਜ਼ਾਰੇ ਤੋਂ ਬਾਅਦ ਕਿਸੇ ਨਾਲ ਦੇ ਬੈਠੇ ਭੁੱਖੇ ਬੰਦੇ ਦਾ ਸਹਾਰਾ ਬਣ ਜਾਈਏ ਕਿਸੇ ਰੋਗੀ ਦਾ ਰੋਗ ਦੂਰ ਕਰ ਦਈਏ ਆਪਦੇ ਫੰਕਸ਼ਨ ਤੇ ਕਿਸੇ ਤੇ ਖੁਸ਼ੀ ਤੇ ਪੈਸਾ ਇਕੱਠਾ ਕੀਤਾ ਉਹਦਾ ਇੱਕ ਛੋਟਾ ਜਿਹਾ ਹਿੱਸਾ ਕਿਸੇ ਹੋਰ ਦੁਖੀ ਲਾਚਾਰ ਬੰਦੇ ਲਈ ਜ਼ਰੂਰ ਲਗਾਈਏ ਤੇ ਇਨਸਾਨ ਨੂੰ ਇਨਸਾਨ ਜ਼ਰੂਰ ਸਮਝ ਗਏ ਇਕੱਲਾ ਇਹ ਨਹੀਂ ਹੈਗਾ ਕਿ ਮੈਂ ਵੱਡਾ ਜਾਂ ਮੇਰਾ ਪਰਿਵਾਰ ਵੱਡਾ ਇਨਸਾਨ ਇਨਸਾਨੀਅਤ ਨੂੰ ਸਮਝ ਲਓ ਇਨਸਾਨ ਨੂੰ ਸਮਝ ਲਓ ਤਾਂ ਤੁਹਾਡੇ ਸਾਰੇ ਤੁਹਾਡਾ ਤੁਹਾਨੂੰ ਜ਼ਿੰਦਗੀ ਦਾ ਸਾਰ ਜਿਹੜਾ ਸਮਝ ਆ ਜਾਊਗਾ ਕਿ ਅਸੀਂ ਕਿੱਥੇ ਖੜੇ ਹਾਂ ਸਾਡੀ ਜ਼ਿੰਦਗੀ ਕੀ ਹੈ ਅਸੀਂ ਜਿਉਣਾ ਕੀ ਹੈ ਇਨਸਾਨੀਅਤ ਲਈ ਜ਼ਰੂਰ ਕੁਛ ਨਾ ਕੁਛ ਸੋਚੋ ਆਪ ਤੋਂ ਬਿਨਾਂ ਕਿਉਂਕਿ ਆਪਣੇ ਤਾਂ ਗੁਰੂ ਮਹਾਰਾਜ ਦੀ ਵੀ ਇਹੀ ਆਪਾਂ ਨੂੰ ਫਰਮਾਨ ਸੀ ਕਿ ਗਰੀਬ ਦਾ ਮੂੰਹ ਗੁਰੂ ਦੀ ਦੌਲਤ ਹੈ ਗਰੀਬ ਦੇ ਮੂੰਹ ਦਾ ਜ਼ਰੂਰ ਖਿਆਲ ਰੱਖੋ ਇਹ ਨਹੀਂ ਵੀ ਕਿਸੇ ਸੰਸਥਾ ਨਾਲ ਕਰੋ ਆਪਦੇ ਨੇੜੇ ਤੇੜੇ ਆਪਦੇ ਪਿੰਡ 'ਚ ਕਰ ਦਿਓ ਆਪਦੇ ਨੇੜੇ ਕਿਸੇ ਦਾ ਕਰ ਦਿਓ ਕੋਈ ਦੀਨ ਦੁਖੀ ਹੈ ਕੋਈ ਲਾਚਾਰ ਹੈ ਤੇ ਕਿਸੇ ਦੇ ਵਿਆਹ 'ਚ ਜਾਓ ਨਾ ਜਾਓ ਪਰ ਕਿਸੇ ਦਾ ਇਲਾਜ ਕਰਾਉਣ ਕਿਸੇ ਦੇ ਦੁੱਖ 'ਚ ਜ਼ਰੂਰ ਸ਼ਾਮਿਲ ਹੋਵੋ ਜੀ ਮੇਰੀ ਇੱਡੀ ਕੁ ਬੇਨਤੀ ਹੈ ਤੇ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਰੇਡੀਓ ਚੰਨ ਪ੍ਰਦੇਸ਼ੀ ਦੇ ਸਰੋਤਿਆਂ ਨਾਲ ਸਾਂਝ ਪਾਈ ਜੀ ਮਿਹਰਬਾਨੀ ਬਹੁਤ ਬਹੁਤ ਸ਼ੁਕਰੀਆ ਜੀ ਬਿਲਕੁਲ ਜੀ ਇਹ ਸੀਗੇ ਬਹੁਤ ਵਧੀਆ ਸਮਾਜ ਸੇਵੀ ਜਿਹੜੇ ਇਹਨਾਂ ਦਾ ਨਾਮ ਗੁਰਵਿੰਦਰ ਸ਼ਰਮਾ ਜੀ ਜਿਨ੍ਹਾਂ ਨੇ ਆਪਣੇ ਬਹੁਤ ਹੀ ਚੰਗੇ ਵਿਚਾਰਾਂ ਦੇ ਨਾਲ ਇਹ ਸੁਨੇਹਾ ਦਿੱਤਾ ਕਿ ਤੁਸੀਂ ਕਿਤੇ ਨਾ ਕਿਤੇ ਜੇਕਰ ਕੋਈ ਵੀ ਬੂਟਾ ਲਗਾਉਂਦੇ ਹੋ ਤਾਂ ਉਸ ਬੂਟੇ ਨੂੰ ਦਰਖਤ ਬਣਾਉਣ ਦੀ ਕੋਸ਼ਿਸ਼ ਕਰੋ ਸਿਰਫ ਫੇਸਬੁੱਕ ਦੇ ਉੱਤੇ ਜਾਂ ਫਿਰ ਸੋਸ਼ਲ ਮੀਡੀਆ ਦੇ ਉੱਤੇ ਇਕੱਲਾ ਫੋਟੋਆਂ ਦਾ ਇੱਕ ਜ਼ਰੀਆ ਨਾ ਬਣੋ ਤੁਸੀਂ ਆਪਣੇ ਵੀ ਇਸ ਵਿਚਾਰਾਂ ਦੀ ਸਾਂਝ ਪਾਈਓ ਕਿ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਤੁਹਾਡੇ ਵਿਚਾਰਾਂ ਦੀ ਅਕਸਰ ਸਾਨੂੰ ਜ਼ਰੂਰਤ ਰਹਿੰਦੀ ਹੈ ਅਤੇ ਜੇਕਰ ਤੁਸੀਂ ਵੀ ਰੇਡੀਓ ਚੰਨ ਪ੍ਰਦੇਸੀ ਦੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਐਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਾਲ ਕਰ ਸਕਦੇ ਹੋ ਜੀ ਸਰਵਨ ਟਿਵਾਣਾ ਜੀ ਨੂੰ 219-670-4579 ਅਤੇ ਨਾਲ ਨਾਲ ਦਰਸ਼ਨ ਬਸਰਾਓ ਜੀ ਨਾਲ ਗੱਲਬਾਤ ਕਰ ਸਕਦੇ ਹੋ 815-557-4999 ਹੁਣ ਤੁਸੀਂ ਆਪਣੇ ਦੋਸਤ ਅਤੇ ਹੋਸਟ ਗੁਰਜੀਤ ਸਿੰਘ ਨੂੰ ਦਿਓ ਇਜਾਜ਼ਤ ਕਿਉਂਕਿ ਸਮਾਂ ਸਾਨੂੰ ਅੱਗੇ ਇਸ ਤੋਂ ਵੱਧ ਇਜਾਜ਼ਤ ਨਹੀਂ ਦਿੰਦਾ ਜਿੱਥੇ ਉਹ ਆਪਣਿਆਂ ਦੇ ਨਾਲ ਰਹੋ ਆਪਣੇ ਪਰਿਵਾਰਾਂ ਦੀ ਜ਼ਿੰਦਗੀ ਦਾ ਧਿਆਨ ਰੱਖੋ ਕਿਉਂਕਿ ਇਹ ਜਿਹੜੀ ਇਸ ਵਕਤ ਕਹਿਰ ਕਰੋਨਾ ਦਾ ਪੂਰੀ ਦੁਨੀਆ ਦੇ ਉੱਤੇ ਹੈ ਕਿਤੇ ਨਾ ਕਿਤੇ ਸਿਰਫ ਅਤੇ ਸਿਰਫ ਅਸੀਂ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਹਿ ਕੇ ਹੀ ਆਪਣੇ ਆਪ ਨੂੰ ਅਤੇ ਆਪਣੇ ਪਰਿਵਾਰਾਂ ਨੂੰ ਸੇਵ ਕਰ ਸਕਦੇ ਹੋ ਜ਼ਿੰਦਗੀ ਜ਼ਿੰਦਾਬਾਦ
रब रखा, जाते जाते थोड़े सारे वास्ते एक गीत।